एक ओंकार सतनाम करता पुरख निर्भव निर्वैर अकाल मूरत अजूनी सैभं गुरुप्रसाद करहु कृपा करुणा पते तेरे हर गुण गाऊं नानक की प्रभ बेनती साध संग समावां बेसुमार अथाहया गनते अतुले ज्यों बुलावो हो त्यों नानक दास बोले ज्यों बुलावो हो त्यों नानक दास बोले परम सन्मान योग धन धन साहिब श्री गुरु ग्रंथ साहिब जी महाराज जी के मुकद्दस चरण कमलों में शोभायमान गुरु का खास रूप गुरु प्यारी साध संगत जीओ वडभागी हो तंता दे पात्र हो जो कुछ समा सतगुरां जी के निकट बैठ के अर्ज सरवण करके अपने इस जीवन तो लाहा प्राप्त कर रहे हो। आप जी ने सत्कार योग भाई साहब होना पासों हर्ज सरवण किया है। कुछ समा गुरबाणी विचार अते इतिहासिक विचारां दे नाल अपने मन नूं जोड़ना करिए। दशमेश पिता जी का बुलंद किया होया नारा फतेह गजाइए। वाहेगुरु जी का खालसा वाहेगुरु जी की फतेह। सतगुरु जी जिन्हां जीवां उत्ते कृपा करदे ने रहमत करदे ने उन्हां जीवां नूं सतसंग दी घड़ी नसीब हुंदी है। पर मनुखा जन्म दा सब तो वड्डा लाहा वी होई है। साडी जिंदगी दे विच आनंद दी बहुत कमी है। जिंदगी विच किसी किसी मनुख नूं आनंद की प्राप्ति होंदी है। सतगुरु जी दे रहमतमई बोल आउंदे ने आप सब नूं ये बचन याद ने। रोजाना ही गुरु घरां दे विच इन्हां पंक्तियां दा जाप किया जाता है। बड़े प्यारे बचन आउंदे ने धन गुरु अमरदास जी महाराज जी दे रहमतमई बोल आउंदे ने आनंद पिया मेरी माए सतगुरु मैं पाया। मेरे जीवन विच आनंद बन गया है क्योंकि मैं सतगुरु जी नूं पा लिया है। बस इस विषय ते ही दास बोलण की कोशिश करेगा। साडी जिंदगी विच आनंद की प्राप्ति किस तरह होवे। दुनिया का हर मनुख दुखां नाल भरिया होया है। वो नाल दे नाल अपने दुख तो इन्ना ज़्यादा दुखी नहीं है जिन्ना पराया सुख वेख के अपने आप नूं दुखी कर रहे हैं। किसी का सुख वेख के अपने मन नूं रोगी बना रहा है। किसी वेले ही मनुख नूं अपने जीवन विच आनंद की प्राप्ति हुंदी है। जदों कितें असी किसी का हाल चाल पुछदे हां ना कि हाल है असी कह दिंदे हां जी आनंद मंगल है बड़ी चढ़दी कला विच रह रहा हाँ। जे कि बहुत ज़्यादा स्वादला भोजन मिल जाए
ਕਹਿੰਦੇ ਜੀ ਭੋਏ ਛੱਕ ਕੇ ਆਨੰਦ ਆ ਗਿਆ ਹੈ। ਸਤਿਗੁਰ ਜੀ ਕਹਿੰਦੇ ਦੁਨੀਆਂ ਦੇ ਜਿਤਨੇ ਵੀ ਆਨੰਦ ਨੇ ਇਹ ਸਭ ਝੂਠੇ ਨੇ। ਆਨੰਦ ਆਨੰਦ ਸਭ ਉਹ ਕਹੈ ਆਨੰਦ ਗੁਰੂ ਤੇ ਜਾਣਿਆ। ਸਾਰੀ ਦੁਨੀਆਂ ਕਹਿੰਦੀ ਫਿਰਦੀ ਹੈ ਆਨੰਦ ਹੈ ਜੀ ਆਨੰਦ ਹੈ, ਆਨੰਦ ਗੁਰੂ ਚਰਨਾਂ ਚੋਂ ਪ੍ਰਾਪਤ ਹੋਣਾ ਹੈ, ਪਰ ਕਿਸੇ ਵਿਰਲੇ ਮਨੁੱਖ ਨੂੰ ਹੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਆਨੰਦਪੁਰ ਸਾਹਿਬ ਦੇ ਵਿੱਚ ਆਸਣ ਲਾਏ, ਆਨੰਦਪੁਰ ਦਾ ਪਹਿਲਾ ਨਾਮ ਜਿਹੜਾ ਸੀ ਆਪ ਜੀ ਨੂੰ ਪਤਾ ਹੋਵੇਗਾ, ਇਹਦਾ ਪਹਿਲਾ ਨਾਂ ਸੀ ਮਾਖੋਵਾਲ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਇਹ ਜਗ੍ਹਾ ਖਰੀਦੀ। ਇਹ ਜਗ੍ਹਾ ਖਰੀਦਣ ਤੋਂ ਬਾਅਦ ਆਪਣੀ ਸਤਿਕਾਰਯੋਗ ਮਾਤਾ ਦੇ ਨਾਂ ਤੋਂ ਨਾਂ ਰੱਖ ਦਿੱਤਾ ਚੱਕ ਨਾਨਕੀ। ਸਿੱਖ ਇਤਿਹਾਸ ਦੇ ਪੰਨਿਆਂ ਵਿੱਚ ਦੋ ਜਗ੍ਹਾ ਨਾਨਕੀ ਲਫ਼ਜ਼ ਆਇਆ। ਜੇ ਕਿਤੇ ਜਿੱਥੇ ਬੇਬੇ ਨਾਨਕੀ ਲਫ਼ਜ਼ ਆਏ ਸਮਝ ਲੈਣਾ ਚਾਹੀਦਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਡੇ ਭੈਣ ਜੀ ਨੇ, ਔਰ ਜਿੱਥੇ ਮਾਤਾ ਨਾਨਕੀ ਆਵੇ ਸਮਝ ਲੈਣਾ ਚਾਹੀਦਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਮਹਿਲ ਨੇ। ਇਹ ਸਤਿਕਾਰਯੋਗ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਾਤਾ ਹੈ। ਮਾਤਾ ਦੇ ਨਾਂ ਤੋਂ ਚੱਕ ਨਾਨਕੀ ਰੱਖਿਆ। ਬਾਲ ਗੋਬਿੰਦ ਰਾਏ ਜਿਸ ਸਮੇਂ ਪਾਟਲੀ ਪੁੱਤਰ ਤੋਂ, ਕਿਉਂਕਿ ਪਟਨੇ ਦਾ ਨਾਮ ਪਹਿਲਾਂ ਪਾਟਲੀ ਪੁੱਤਰ ਸੀ, ਰਾਜਾ ਅਸ਼ੋਕ ਦੀ ਰਾਜਧਾਨੀ ਸੀ, ਇਸ ਸਮੇਂ ਚੰਦਰ ਗੁਪਤ ਮੌਰੀਆ ਦਾ ਰਾਜ ਸੀ, ਉਸ ਸਮੇਂ ਰਾਜਾ ਅਸ਼ੋਕ ਦੀ ਰਾਜਧਾਨੀ ਪਟਨੇ ਨੂੰ ਪਹਿਲਾਂ ਪਾਟਲੀ ਪੁੱਤਰ, ਫਿਰ ਇਹਦਾ ਨਾਮ ਪਟਨਾ ਪਿਆ। ਸਾਹਿਬ ਦਾ ਇੱਥੇ ਆਉਣਾ ਹੋਣ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਪਏ, ਬਾਲ ਗੋਬਿੰਦ ਰਾਏ ਜੀ ਦਾ ਅਵਤਾਰ ਹੋਇਆ ਅਤੇ ਸਾਹਿਬ ਦਾ ਆਉਣਾ ਕਰਕੇ ਅੱਜ ਅਸੀਂ ਉਸਨੂੰ ਸ੍ਰੀ ਪਟਨਾ ਸਾਹਿਬ ਕਹਿੰਦੇ ਹਾਂ। ਪਟਨੇ ਦੀ ਧਰਤੀ ਤੋਂ ਚੱਲ ਕੇ ਜਿਸ ਸਮੇਂ ਚੱਕ ਨਾਨਕੀ ਵਿਖੇ ਪਹੁੰਚੇ, ਸਤਿਗੁਰੂ ਗੁਰੂ ਗੋਬਿੰਦ ਰਾਏ ਜੀ ਨੇ ਇੱਥੇ ਆਣ ਕੇ, ਕਿਉਂਕਿ ਉਦੋਂ ਗੋਬਿੰਦ ਸਿੰਘ ਨਹੀਂ ਸੀ ਬਣੇ, ਸ੍ਰੀ ਆਨੰਦ ਸਾਹਿਬ ਜੀ ਦਾ 6 ਪੌੜੀਆਂ ਦਾ ਜਾਪ ਕੀਤਾ ਅਤੇ ਆਪਣੇ ਪਿਤਾ ਜੀ ਨੂੰ ਕਹਿ ਦਿੱਤਾ, ਪਿਤਾ ਜੀ ਇਹ ਧਰਤੀ ਬੜੀ ਆਨੰਦ ਵਾਲੀ ਹੈ। ਸਤਿਗੁਰਾਂ ਜੀ ਨੇ ਫਿਰ ਆਨੰਦ ਸਾਹਿਬ ਜੀ ਦੀ ਬਾਣੀ ਨੂੰ ਮੁੱਖ ਰੱਖਦੇ ਹੋਇਆ ਅਤੇ ਬਾਲ ਗੋਬਿੰਦ ਰਾਏ ਤੋਂ ਖੁਸ਼ ਹੁੰਦੇ ਹੋਏ ਕਹਿਣ ਲੱਗੇ, ਕੋਈ ਗੱਲ ਨਹੀਂ ਪੁੱਤਰ, ਫਿਰ ਅਸੀਂ ਇਸਦਾ ਨਾਂ ਹੀ ਸ੍ਰੀ ਆਨੰਦਪੁਰ ਸਾਹਿਬ ਰੱਖ ਦਿੰਦੇ ਹਾਂ। ਉਸ ਦਿਨ ਤੋਂ ਬਾਅਦ ਸ੍ਰੀ ਆਨੰਦਪੁਰ ਸਾਹਿਬ ਇਹਦਾ ਨਾਮ ਪਿਆ। ਆਨੰਦ ਦੀ ਧਰਤੀ ਤੋਂ ਇਹ ਆਨੰਦ ਗੁਰੂ ਪਿਆਰਿਓ ਕਿੱਥੇ ਹੈ? ਆਨੰਦਣਾ ਖਾਲਸਾ ਜੀ, ਸਾਰਾ ਕੁਝ ਆਨੰਦ ਸੁੱਖ ਦੁੱਖ ਜੋ ਵੀ ਏ ਟੂ ਜੈਡ ਫੈਸਿਲਿਟੀਆਂ ਨੇ ਨਾ, ਉਹ ਤੁਹਾਡੇ ਮਨ ਦੇ ਵਿੱਚ ਟਿੱਕੀਆਂ ਹੋਈਆਂ ਨੇ। ਤੁਹਾਡੇ ਅੰਦਰ ਹੀ ਆਨੰਦ ਹੈ, ਤੁਹਾਡੇ ਅੰਦਰ ਹੀ ਦੁੱਖ ਹੈ, ਤੁਹਾਡੇ ਅੰਦਰ ਹੀ ਸੁੱਖ ਹੈ, ਤੁਹਾਡੇ ਅੰਦਰ ਹੀ ਧੰਨਵਾਨ ਹੈ, ਤੁਹਾਡੇ ਅੰਦਰ ਹੀ ਗਰੀਬੀ ਬੈਠੀ ਹੋਈ ਹੈ। ਸਾਰਾ ਕੁਝ ਤੁਹਾਡੇ ਮਨ 'ਤੇ ਡਿਪੈਂਡ ਕਰਦਾ ਹੈ ਵੀ ਤੁਸੀਂ ਕਿਸ ਢੰਗ ਦਾ ਜੀਣਾ ਪਸੰਦ ਕਰਦੇ ਹੋ। ਇੱਕ ਉਹ ਮਨੁੱਖ ਹੈ ਜੋ ਕੁੱਲੀਆਂ ਦੇ ਵਿੱਚ ਹੱਸ ਰਿਹਾ ਹੈ, ਇੱਕ ਉਹ ਮਨੁੱਖ ਹੈ ਜੋ ਮਹਿਲਾਂ ਦੇ ਵਿੱਚ ਰੋ ਰਿਹਾ ਹੈ। ਜੇ ਸੁੱਖ ਮਹਿਲਾਂ ਵਿੱਚ ਵੱਸਦਾ ਹੋਵੇ ਤੇ ਮਹਿਲਾਂ ਦੇ ਵਿੱਚੋਂ ਰੋਣ ਦੀਆਂ ਆਵਾਜ਼ਾਂ ਕਦੇ ਨਾ ਆਉਣ, ਜੇ ਦੁੱਖ ਕੁੱਲੀਆਂ ਵਿੱਚ ਵੱਸਦਾ ਹੋਵੇ ਕੁੱਲੀਆਂ ਦੇ ਵਿੱਚੋਂ ਹਾਸੇ ਦੀਆਂ ਕਿਲਕਾਰੀਆਂ ਕਦੇ ਸੁਣਾਈ ਨਾ ਦੇਣ, ਕਿਉਂਕਿ ਆਨੰਦ ਤੁਹਾਡੇ ਆਪਣੇ ਜੀਵਨ ਦੇ ਵਿੱਚੋਂ ਤੁਸੀਂ ਆਪ ਹੀ ਮਾਣਨਾ ਹੈ, ਬਾਹਰੋਂ ਨਹੀਂ ਮਾਣ ਸਕਦੇ। ਇੱਕ ਬੰਦਾ ਥੋੜ੍ਹੇ ਵਿੱਚ ਵੀ ਖੁਸ਼ ਹੈ, ਇੱਕ ਬਹੁਤੇ ਵਿੱਚ ਵੀ ਦੁਖੀ ਹੈ। ਆਨੰਦ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਵੇ? ਸਾਡੀ ਜ਼ਿੰਦਗੀ ਤਾਂ ਰੋਂਦਿਆਂ ਧੋਂਦਿਆਂ ਗੁਜ਼ਰ ਰਹੀ ਹੈ, ਅਸੀਂ ਉਸ ਆਨੰਦ ਵਾਲ ਪਾਸੇ ਨੂੰ ਤਾਂ ਇੱਕ ਕਦਮ ਵੀ ਨਹੀਂ ਪੁੱਟ ਰਹੇ, ਸਾਰਿਆਂ ਦੇ ਉਹੀ ਹਾਲ ਹੈ। ਕਿਸੇ ਆਲਮ ਦੇ ਬੜੇ ਪਿਆਰੇ ਬੋਲ ਨੇ, ਕਹਿੰਦਾ ਰੋਤੇ ਮੈਂ ਕੱਟ ਗਈ ਕੁਝ ਸੋਤੇ ਮੈਂ ਕੱਟ ਗਈ, ਕੁਝ ਰੋਂਦਿਆਂ ਧੋਂਦਿਆਂ ਜ਼ਿੰਦਗੀ ਨਿਕਲ ਜਾਂਦੀ ਹੈ, ਕੁਝ ਸੋਂਦਿਆਂ ਹੋਇਆਂ ਨਿਕਲ ਜਾਂਦੀ ਹੈ। ਰੋਤੇ ਮੈਂ ਕੱਟ ਗਈ ਕੁਝ ਸੋਤੇ ਮੈਂ ਕੱਟ ਗਈ,
ਕੁਝ ਆਹੋਂ ਮੇਂ ਕੱਟ ਗਈ, ਕੁਝ ਗੁਨਾਹੋਂ ਮੇਂ ਕੱਟ ਗਈ। ਕੁਝ ਆਹਾਂ ਭਰਦਿਆਂ ਜ਼ਿੰਦਗੀ ਨਿਕਲ ਜਾਂਦੀ ਹੈ ਅਤੇ ਕੁਝ ਗੁਨਾਹ ਕਰਦਿਆਂ ਨਿਕਲ ਜਾਂਦੀ ਹੈ। ਬੰਦੇ ਦੀ ਬਦਕਿਸਮਤੀ ਇੰਨੀ ਮਾੜੀ ਹੈ ਕਿ ਬੰਦਾ ਆਪਣੇ ਅਵਗੁਣ ਸਾਰੀ ਜ਼ਿੰਦਗੀ ਢੱਕ ਕੇ ਰੱਖਦਾ ਹੈ ਅਤੇ ਦੂਜੇ ਵਿੱਚ ਅਵਗੁਣ ਲੱਭਦਾ ਫਿਰਦਾ। ਇਹ ਸਭ ਤੋਂ ਵੱਡੀ ਕਮੀ ਜੇ, ਇਹ ਸਭ ਤੋਂ ਵੱਡੇ ਗੁਨਾਹ ਜੇ। ਆਹੋਂ ਮੈਂ ਕੱਟ ਗਈ, ਕੁਝ ਗੁਨਾਹੋਂ ਮੈਂ ਕੱਟ ਗਈ। ਦੁਨੀਆਂ ਵਿੱਚ ਕੋਈ ਵਿਰਲਾ ਹੀ ਮਨੁੱਖ ਹੋਵੇਗਾ ਜਿਹਨੇ ਆਪਣੀ ਜ਼ਿੰਦਗੀ ਵਿੱਚ ਕੋਈ ਅਵਗੁਣ ਜਾਂ ਕੋਈ ਗੁਨਾਹ ਨਾ ਕੀਤਾ ਹੋਵੇਗਾ। ਚਲਦੇ ਚਲਦੇ ਜ਼ਿੰਦਗੀ ਵਿੱਚ ਹੋ ਜਾਂਦੇ ਨੇ। ਕਵੀ ਲਿਖਦਾ, ਕਹਿੰਦਾ, ਜੋ ਚਲਤੇ ਰਹੇ ਉਹ ਮੰਜ਼ਿਲ 'ਤੇ ਪਹੁੰਚ ਗਏ, ਰਾਹੇ ਬਲਨੇ ਵਾਲੋਂ ਕੀ ਰਾਹੋਂ ਮੈਂ ਕੱਟ ਗਈ। ਜਿਹੜਾ ਚੱਲਦਾ ਰਹਿੰਦਾ ਉਹ ਇੱਕ ਦਿਨ ਮੰਜ਼ਿਲ ਪ੍ਰਾਪਤ ਕਰ ਲੈਂਦਾ ਹੈ ਅਤੇ ਰਾਹ ਬਦਲਣ ਵਾਲੇ ਦੀ ਜ਼ਿੰਦਗੀ ਰਾਹਾਂ ਵਿੱਚ ਹੀ ਗੁਜ਼ਰ ਜਾਂਦੀ ਹੈ। ਸੋਚਦਿਆਂ ਸੋਚਦਿਆਂ ਉਸਦੀ ਜ਼ਿੰਦਗੀ ਦਾ ਅੰਤ ਹੋ ਜਾਂਦਾ ਹੈ। ਕਦੀ ਸੋਚਾਂ ਦਾ ਅੰਤ ਨਹੀਂ ਜੇ ਹੁੰਦਾ। ਅਸੀਂ ਹੁਣ ਇੱਥੋਂ ਅਨੰਦਪੁਰ ਸਾਹਿਬ ਪਹੁੰਚਣਾ ਹੈ, ਅਨੰਦ ਦੇ ਖੇੜੇ ਵਿੱਚ ਪਹੁੰਚਣਾ ਹੈ। ਇੱਥੋਂ ਅਨੰਦਪੁਰ ਜਾਣਾ ਹੋਵੇ ਤਾਂ ਬਹੁਤਾ ਸਮਾਂ ਨਹੀਂ ਲੱਗਦਾ। ਅਨੰਦਪੁਰ ਜਾਣਾ ਹੋਵੇ ਬਹੁਤਾ ਸਮਾਂ ਨਹੀਂ ਲੱਗਦਾ, 4-5 ਘੰਟੇ ਵਿੱਚ ਬੰਦਾ ਦਿੱਲੀ ਪਹੁੰਚ ਜਾਂਦਾ ਹੈ। ਦਿੱਲੀ ਤੋਂ 5-7 ਘੰਟੇ ਵਿੱਚ ਹੋਰ ਸਫ਼ਰ ਲਾ ਲਓ, ਤਕਰੀਬਨ 12-13 ਘੰਟਿਆਂ ਵਿੱਚ ਅਨੰਦਪੁਰ ਦੀ ਧਰਤੀ 'ਤੇ ਜਾ ਪ੍ਰਵੇਸ਼ ਹੁੰਦਾ ਹੈ। ਪਰ ਸੱਚ ਇਹ ਹੈ, ਜੇ ਅਸੀਂ ਆਪਣੇ ਹਿਰਦੇ ਵਿੱਚ ਆਨੰਦ ਦਾ ਪੁਰ ਬਣਾਉਣਾ ਹੈ ਨਾ, ਜੇ ਅਸੀਂ ਅੰਦਰੋਂ ਹੀ ਅਨੰਦਪੁਰ ਦੇ ਵਾਸੀ ਬਣਨਾ ਹੈ ਨਾ, ਤਾਂ ਬੜਾ ਕਠਿਨ ਜੇ। ਇਹ ਸਮਾਂ ਬਿਆਨ ਨਹੀਂ ਕੀਤਾ ਜਾ ਸਕਦਾ, ਇੱਕ ਘੰਟੇ ਵਿੱਚ ਵੀ ਇਹ ਪਹੁੰਚ ਸਕਦੇ ਹੋ ਔਰ ਇੱਕ ਦਿਨ ਵਿੱਚ ਵੀ ਪਹੁੰਚ ਸਕਦੇ ਹੋ, ਇੱਕ ਮਹੀਨੇ ਵਿੱਚ ਵੀ ਪਹੁੰਚ ਸਕਦੇ ਹੋ, 10-20 ਸਾਲਾਂ 'ਚ ਵੀ ਪਹੁੰਚ ਸਕਦੇ ਹੋ। ਇੱਕ ਜਨਮ ਵੀ ਲੱਗ ਸਕਦਾ ਹੈ ਔਰ ਕਈ ਜਨਮ ਵੀ ਲੱਗ ਸਕਦੇ ਨੇ ਆਨੰਦ ਦੀ ਪ੍ਰਾਪਤੀ ਕਰਨ ਵਾਸਤੇ, ਕਈ ਜਨਮ ਲੱਗ ਸਕਦੇ ਨੇ। ਸਾਹਿਬ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਸ ਸਮੇਂ ਕਿਲ੍ਹਾ ਬਣਾਇਆ ਆਨੰਦਗੜ੍ਹ ਦਾ, ਇਸ ਕਿਲ੍ਹੇ ਦੇ 4 ਚੁਫੇਰੇ ਸਤਿਗੁਰਾਂ ਜੀ ਨੇ ਕੁਝ ਹੋਰ ਕਿਲ੍ਹਿਆਂ ਦੀ ਸਿਰਜਣਾ ਕੀਤੀ। 5 ਕਿਲ੍ਹੇ ਹੋਰ ਬਣਾ ਦਿੱਤੇ ਅਤੇ 4 ਚੁਫੇਰੇ, ਤਾਂ ਕਿ ਥੋੜ੍ਹੇ ਕਿਤੇ ਦੁਸ਼ਮਣ ਇੱਥੋਂ ਤੱਕ ਨਾ ਪਹੁੰਚ ਸਕੇ ਅਤੇ ਆਨੰਦ ਦੇ ਗੜ੍ਹ ਤੱਕ ਨਾ ਪਹੁੰਚਿਆ ਜਾ ਸਕੇ। ਪਹਿਲਾ ਗੜ ਕਿਲ੍ਹਾ ਸੀ ਜਿਹਦਾ ਨਾਮ ਇਤਿਹਾਸ ਨੇ ਨਿਰਮੋਹਗੜ੍ਹ ਦਾ ਲਿਖਿਆ, ਨਿਰਮੋਹਗੜ੍ਹ। ਦੂਜਾ ਫਤਿਹਗੜ੍ਹ, ਤੀਜਾ ਹੌਲਗੜ੍ਹ ਅਤੇ ਚੌਥਾ ਜਿਹੜਾ ਹੈ ਉਹਦਾ ਨਾਂ ਹੈ ਕੇਸਗੜ੍ਹ, ਫਿਰ ਆਨੰਦਗੜ੍ਹ। ਇਸ ਤਰ੍ਹਾਂ ਕਿਲ੍ਹਿਆਂ ਦੀ ਸਿਰਜਣਾ ਸਤਿਗੁਰਾਂ ਜੀ ਨੇ ਕੀਤੀ ਅਲੱਗ ਅਲੱਗ। ਲੋਹਗੜ੍ਹ ਵੀ ਵਿੱਚ ਹੈ। ਸੱਚ ਜਾਣ, ਸਾਡੇ ਇਸ ਸਰੀਰ ਰੂਪੀ ਹਿਰਦੇ ਦੇ ਵਿੱਚ, ਇਸ ਮਨੁੱਖਾ ਸਰੀਰ ਵਿੱਚ ਵੀ ਇਹ ਕਿਲ੍ਹੇ ਬਣ ਚੁੱਕੇ ਜੀ। ਅਸੀਂ ਆਨੰਦਪੁਰ ਪਹੁੰਚ ਕਿਸ ਤਰ੍ਹਾਂ ਸਕਦੇ ਹਾਂ? ਬੜਾ ਔਖਾ ਹੈ। ਆਨੰਦਪੁਰ ਪਹੁੰਚਣ ਵਾਸਤੇ ਦੁਸ਼ਮਣਾਂ ਨੂੰ ਪਹਿਲਾਂ ਇਹ ਕਿਲ੍ਹੇ ਫਤਿਹ ਕਰਨੇ ਪੈਂਦੇ ਸਨ, ਅਤੇ ਸਾਡੇ ਅੰਦਰ ਵੀ ਜਿਹੜੇ ਦੁਸ਼ਮਣ ਨੇ ਨਾ, ਉਹਨਾਂ ਨੂੰ ਵੀ ਇਹ ਕਿਲ੍ਹੇ ਫਤਿਹ ਕਰਨੇ ਪੈਣਗੇ ਅਤੇ ਫਿਰ ਅਸੀਂ ਆਨੰਦਪੁਰ ਦੇ ਵਾਸੀ ਬਣਾਂਗੇ। ਥੋੜ੍ਹਾ ਧਿਆਨ ਲਾ ਕੇ ਸਰਵਣ ਕਰਿਓ। ਇਹ ਵਿਸ਼ਾ ਜੀ ਬੜਾ ਥੋੜ੍ਹਾ ਸਬਜੈਕਟ ਔਖਾ ਜਿਹਾ ਹੈ, ਜੇ ਅਸੀਂ ਬਿਰਤੀ ਇੱਧਰ ਉੱਧਰ ਕਰਦੀ ਗੱਲ ਸਮਝ ਵਿੱਚ ਨਹੀਂ ਆਵੇਗੀ ਕਿ ਗਿਆਨੀ ਜੀ ਕੀ ਬੋਲ ਗਏ ਨੇ ਅਤੇ ਕੀ ਕੁਝ ਕਹਿ ਗਏ ਨੇ। ਸਾਡੇ ਅੰਦਰ ਵੀ ਕਿਲ੍ਹੇ ਬਣੇ ਨੇ, ਬੜੇ ਵੱਡੀਆਂ ਵੱਡੀਆਂ ਦੀਵਾਰਾਂ ਨੇ। ਇਹ ਕਿਲ੍ਹੇ ਅਸੀਂ ਫਤਿਹ ਕਿਸ ਤਰ੍ਹਾਂ ਕਰਨੇ ਨੇ, ਆਓ ਇੱਕ ਵਾਰ ਕਿਰਪਾ ਕਰੀਏ, ਇਹਨਾਂ ਕਿਲ੍ਹਿਆਂ ਵੱਲ ਧਿਆਨ ਮਾਰੀਏ ਅਤੇ ਵਿਚਾਰ ਕਰੀਏ। ਆਪ ਰਸਨਾ ਅਤੇ ਵਾਹਿਗੁਰੂ ਦਾ ਨਾਮ ਲਿਆਓ, ਜਪੋ ਸਤਨਾਮ ਸ੍ਰੀ। ਪਹਿਲਾ ਕਿਲ੍ਹਾ ਹੈ ਨਿਰਮੋਹਗੜ੍ਹ ਦਾ, ਇਹ ਬਹੁਤ ਵੱਡਾ ਕਿਲ੍ਹਾ ਜੀ। ਦੁਨੀਆਂ ਦੇ ਵਿੱਚ ਪਰਮਾਤਮਾ ਨੇ ਐਸਾ ਮੋਹ ਭਰ ਦਿੱਤਾ ਹੈ ਨਾ, ਦੁਆਈ ਰੱਬ ਦੀ ਬੰਦਾ ਸਾਰੀ ਜ਼ਿੰਦਗੀ ਮੋਹ ਦੇ ਵਿੱਚ ਹੀ ਗਲੀਨ ਰਹਿੰਦਾ ਹੈ। ਅਸੀਂ ਕਹਿੰਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਈ, ਪਰ ਸਭ ਤੋਂ ਡਾਢਾ ਜੇ ਮੋਹ। ਦੁਨੀਆਂ ਨੇ ਕਾਮ ਨੂੰ ਵੀ ਕੰਟਰੋਲ ਵਿੱਚ ਕਰ ਲਿਆ,
ਕ੍ਰੋਧ ਨੂੰ ਵੀ ਕੰਟਰੋਲ ਵਿੱਚ ਕਰ ਲਿਆ, ਲੋਭ ਨੂੰ ਵੀ ਗੁਜ਼ਾਰੇ ਤੱਕ ਸੀਮਤ ਰੱਖ ਲਿਆ, ਲੋਭ ਨੂੰ ਵੀ, ਪਰ ਮੋਹ ਨੇ ਐਸੀ ਚਪੇਟ ਮਾਰੀ ਕਿ ਬੰਦਾ ਫਿਰ ਪਰਾਇਆ ਧਨ ਇਕੱਠਾ ਕਰ ਕਰਕੇ ਆਪਣੇ ਬੱਚਿਆਂ ਦੇ ਮੂੰਹ ਵਿੱਚ ਪਾਉਂਦਾ ਹੈ। ਸਤਿਗੁਰਾਂ ਜੀ ਦੀ ਬਾਣੀ ਦਾ ਫੁਰਮਾਨ ਹੈ, ਬਹੁ ਪਰ ਪੰਚ ਕਰ ਪਰ ਧਨ ਲਿਆਵੈ, ਸੁਤਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੁੱਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਬੜਾ ਮੋਹ ਹੈ ਧੀਆਂ ਪੁੱਤਰਾਂ ਵਾਲਾ, ਮੇਰਾ ਬੱਚਾ ਹੈ, ਨਿੱਕਾ ਨਿੱਕੇ ਜਿਹੇ ਬੱਚੇ ਨੂੰ ਅਸੀਂ ਗਲੇ ਨਾਲ ਲਾਉਂਦੇ ਹਾਂ, ਚੁੰਮਦੇ ਹਾਂ, ਕਿਤੇ ਸੱਟ ਲੱਗ ਜਾਵੇ ਤੇ ਅਸੀਂ ਆਪ ਦੁਖੀ ਹੋ ਜਾਂਦੇ ਹਾਂ ਕਿ ਮੇਰੇ ਪੁੱਤਰ ਨੂੰ ਸੱਟ ਕਿਉਂ ਲੱਗੀ ਹੈ। ਮੈਂ ਐਸਾ ਇਤਿਹਾਸ ਦੇ ਪੰਨੇ ਪੜ੍ਹੇ ਨੇ, ਮਾਂ ਦਾ ਮੋਹ ਬੱਚੇ ਨਾਲ ਇੰਨਾ ਜ਼ਿਆਦਾ ਹੈ ਨਾ, ਕਿਤੇ ਬੱਚਾ ਰੋ ਵੀ ਪੈਂਦਾ ਅਤੇ ਮਾਂ ਦੇ ਕਲੇਜੇ ਨੂੰ ਪਹਿਲਾਂ ਸੱਟ ਵੱਜਦੀ ਹੈ ਕਿ ਮੇਰੇ ਬੱਚਾ ਰੋਇਆ ਕਿਉਂ ਹੈ, ਕਾਰਨ ਕੀ ਹੈ, ਰੀਜ਼ਨ ਕੀ ਹੈ, ਮੋਹ ਹੈ ਨਾ। ਧੀਆਂ ਪੁੱਤਰਾਂ ਦਾ ਮੋਹ ਐਸਾ, ਸਾਰਾ ਸਾਰਾ ਦਿਨ ਦੁਕਾਨ 'ਤੇ ਬੈਠਾ ਆਕੜ ਜਾਂਦਾ ਹੈ, ਸਰੀਰ ਠੀਕ ਨਹੀਂ ਹੈ, ਸਰੀਰ ਬਿਮਾਰ ਹੈ, ਰੋਗੀ ਹੈ, ਦੁਖੀ ਹੈ, ਤਾਂ ਵੀ ਮਜਬੂਰੀ ਨਾਲ ਆਪਣੇ ਸਰੀਰ ਨੂੰ ਦੁੱਖ ਦੇ ਕੇ ਵੀ ਇਨਸਾਨ ਆਪਣੀ ਔਲਾਦ ਵਾਸਤੇ ਸੁੱਖ ਲੱਭਦਾ ਕਿ ਮੇਰੇ ਧੀਆਂ ਪੁੱਤ ਕਿਤੇ ਸੁਖੀ ਹੋ ਜਾਣ। ਹੁੰਦਾ ਕੀ ਹੈ ਫਿਰ ਜਦੋਂ ਕਿਤੇ ਬੱਚੇ ਉਹ ਵੱਡੇ ਹੋ ਜਾਂਦੇ ਨੇ ਨਾ, ਜਿਨ੍ਹਾਂ ਵਾਸਤੇ ਸਾਰੀ ਜ਼ਿੰਦਗੀ ਇਸਨੇ ਘਾਲਣਾ ਘਾਲੀ ਹੁੰਦੀ ਹੈ, ਸਾਰੀ ਜ਼ਿੰਦਗੀ ਜਿਨ੍ਹਾਂ ਵਾਸਤੇ ਇਹਨੇ ਠੱਗੀਆਂ, ਹੇਰਾ ਫੇਰੀਆਂ, ਚਲਾਕੀਆਂ, ਚੁਸਤੀਆਂ ਕੀਤੀਆਂ ਹੁੰਦੀਆਂ ਨੇ, ਫਿਰ ਉਹੀ ਬੱਚੇ ਵੀ ਦੁੱਖਾਂ ਦਾ ਕਾਰਨ ਬਣਦੇ ਨੇ। ਅਤੇ ਬੰਦਾ ਦੁਖੀ ਹੋ ਕੇ ਕਹਿੰਦਾ ਆਪਣੇ ਪੁੱਤਰਾਂ ਨੂੰ, ਇਹਦੋਂ ਚੰਗਾ ਸੀ ਕਿਤੇ ਤੁਸੀਂ ਸਾਡੇ ਘਰ ਵਿੱਚ ਜਨਮ ਹੀ ਨਾ ਲੈਂਦੇ। ਉਹੀ ਔਲਾਦ ਫਿਰ ਦੁਖੀ ਕਰਦੀ ਹੈ ਜਿਨ੍ਹਾਂ ਵਾਸਤੇ ਸਾਰੀ ਜ਼ਿੰਦਗੀ ਆਪਣੀ ਦਾਤ ਹੀ ਲਗਾ ਦਿੱਤੀ ਹੈ। ਮੈਂ ਇਹ ਗੱਲ ਕਹਿੰਦਾ ਵਾਂ ਔਰ ਕਈਆਂ ਸਟੇਜਾਂ 'ਤੇ ਕਹਿੰਦਾ ਵਾਂ, ਜਿਹੜੇ ਬੱਚੇ ਆਪਣੇ ਮਾਂ ਪਿਓ ਦਾ ਖਿਆਲ ਨਹੀਂ ਰੱਖਦੇ, ਜਿਹੜੇ ਬੱਚੇ ਆਪਣੇ ਬਜ਼ੁਰਗਾਂ ਦਾ ਧਿਆਨ ਨਹੀਂ ਰੱਖਦੇ, ਗੁਰੂ ਦੀ ਸੇਵਾ ਕਿਸ ਤਰ੍ਹਾਂ ਕਰਨੀ, ਉਹਨਾਂ ਨੂੰ ਸਾਰੀ ਜ਼ਿੰਦਗੀ ਨਹੀਂ ਜੀ ਆ ਸਕਦੀ। ਘਰ ਵਿੱਚ ਮਾਂ ਬਾਪ ਇੱਕ ਪਾਣੀ ਦੇ ਗਲਾਸ ਨੂੰ ਤਰਸ ਰਿਹਾ ਹੈ, ਅਸੀਂ ਗੁਰਦੁਆਰੇ ਆਣ ਕੇ ਜੂਸ ਪਿਆਈ ਜਾਈਏ, ਸੰਗਤਾਂ ਮੈਨੂੰ ਮਾਫ਼ੀ ਦੇ ਦੇਣਾ। ਘਰ ਮਾਂ ਇੱਕ ਫੁਲਕੇ ਨੂੰ ਤਰਸ ਰਹੀ ਹੈ, ਧੀਏ ਨੂੰਹੇ ਰਾਣੀਏ ਇੱਕ ਮੈਨੂੰ ਫੁਲਕਾ ਬਣਾ ਦੇ, ਅਤੇ ਉਹਨੂੰ ਫੁਲਕਾ ਤਾਂ ਅਸੀਂ ਖਵਾ ਨਹੀਂ ਰਹੇ, ਗੁਰਦੁਆਰੇ ਆਣ ਕੇ ਅਸੀਂ ਲੰਗਰ ਵਰਤਾ ਰਹੇ ਹਾਂ, ਸੇਵੀਆਂ ਖਵਾ ਰਹੇ ਹਾਂ, ਫਿਰ ਕੋਈ ਬਹੁਤਾ ਬੈਨੀਫਿਟ ਨਹੀਂ ਜੇ ਆਉਣਾ। ਘਰ ਵਿੱਚ ਆਪਣੇ ਬੈਠੇ ਹੋਏ ਬਜ਼ੁਰਗਾਂ ਦੀ ਸੇਵਾ ਜ਼ਰੂਰ ਕਰ ਦਿਓ। ਖੈਰ ਮੇਰਾ ਸਬਜੈਕਟ ਇਹ ਨਹੀਂ ਹੈ। ਮੋਹ, ਮੋਹ ਸਾਰੀ ਦੁਨੀਆਂ ਦੇ ਵਿੱਚ ਹੈ, ਚਿੜੀਆਂ ਕਾਵਾਂ ਵਿੱਚ ਵੀ। ਅਸੀਂ ਤਾਂ ਬੱਚਿਆਂ ਦੀ ਕਮਾਈ ਖਾਣੀ ਹੈ, ਚਿੜੀਆਂ ਕਾਂ ਵੀ ਪਤਾ ਨਹੀਂ ਚੋਗਾ ਕਿੱਥੋਂ ਚੁੱਕ ਚੁੱਕ ਕੇ ਲਿਆ ਕੇ ਆਪਣੇ ਨੰਨੇ ਮੰਨੇ ਬੱਚਿਆਂ ਦੇ ਮੂੰਹ ਵਿੱਚ ਪਾ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਵੀ ਮੋਹ ਹੈ। ਬੜੀ ਭੈੜੀ ਬਿਮਾਰੀ ਹੈ ਮੋਹ ਦੀ। ਸੰਸਾਰ ਵਿੱਚ ਛੋਟੇ ਬੱਚੇ ਨੂੰ ਮੋਹ ਲੱਗਿਆ ਹੈ ਛੋਟੇ ਜਿਹੇ ਖਿਡੌਣੇ ਨਾਲ, ਛੋਟੀ ਜਿਹੀ ਕਾਰ ਹੈ, ਛੋਟਾ ਜਿਹਾ ਘਰ ਹੈ, ਛੋਟੇ ਛੋਟੇ ਸਾਜੋ ਸਮਾਨ ਨੇ ਜੋ ਵੱਡੇ ਦਿਖਦੇ ਨੇ, ਉਹ ਛੋਟੇ ਖਿਡੌਣਿਆਂ ਦੇ ਰੂਪ ਵਿੱਚ ਵੀ ਨੇ। ਹੁੰਦਾ ਕੀ ਹੈ, ਬੱਚਾ ਮੋਹ ਪਾ ਲੈਂਦਾ ਖਿਡੌਣਿਆਂ ਦੇ ਨਾਲ, ਅਤੇ ਖਿਡੌਣਿਆਂ ਵਿੱਚ ਮਸਤ ਹੋ ਕੇ ਆਪਣੀ ਮਾਂ ਨੂੰ ਭੁੱਲ ਜਾਂਦਾ, ਅਤੇ ਮਾਂ ਘਰ ਦਾ ਕੰਮ ਕਰ ਜਾਂਦੀ ਹੈ। ਅਸੀਂ ਬੱਚੇ ਕੁਝ ਵੱਡੇ ਹੋ ਗਏ, ਪਰਮਾਤਮਾ ਨੇ ਸਾਨੂੰ ਖਿਡੌਣੇ ਕੁਝ ਵੱਡੇ ਦੇ ਦਿੱਤੇ, ਉਹਨਾਂ ਵੱਡਿਆਂ ਖਿਡੌਣਿਆਂ ਵਿੱਚ ਉਹ ਛੋਟੀ ਕਾਰ ਦਾ ਰੂਪ ਵੱਡਾ ਹੋ ਗਿਆ, ਛੋਟੇ ਘਰ ਦਾ ਰੂਪ ਵੱਡਾ ਹੋ ਗਿਆ, ਛੋਟੇ ਜਿਹੇ ਟੈਲੀਵਿਜ਼ਨ ਨੇ ਵੱਡਾ ਆਕਾਰ ਧਾਰਨ ਕਰ ਲਿਆ। ਛੋਟਾ ਬੱਚਾ ਛੋਟੇ ਖਿਡੌਣਿਆਂ ਵਿੱਚ ਮਸਤ ਹੋ ਕੇ ਆਪਣੀ ਮਾਂ ਨੂੰ ਭੁੱਲ ਜਾਂਦਾ ਹੈ, ਵੱਡਾ ਬੱਚਾ ਵੱਡਿਆਂ ਖਿਡੌਣਿਆਂ ਵਿੱਚ ਮਸਤ ਹੋ ਕੇ ਨਿਰੰਕਾਰ ਨੂੰ ਭੁੱਲ ਜਾਂਦਾ ਹੈ, ਅਤੇ ਸੰਸਾਰਿਕ ਚੀਜ਼ਾਂ ਨਾਲ ਮੋਹ ਪਾ ਲੈਂਦਾ। ਪਰ ਕੋਈ ਨਹੀਂ ਹੈ, ਇਹ ਮੇਰੀ ਹੈ। ਬੱਚਾ ਕਿਸੇ ਨੂੰ ਖਿਡੌਣਾ ਨਹੀਂ ਨਾ ਦਿੰਦਾ, ਆਪਣਾ ਖਿਡੌਣਾ ਨਹੀਂ ਦਿੰਦਾ। ਇਸੇ ਤਰ੍ਹਾਂ ਵੱਡਾ ਵੀ ਕਿਸੇ ਨੂੰ ਆਪਣਾ ਖਿਡੌਣਾ ਨਹੀਂ ਦਿੰਦਾ। ਜੇ ਕੋਈ ਲੈ ਵੀ ਜਾਏਗਾ ਨਾ ਮੰਗ ਕੇ, ਤਾਂ ਖਿਆਲ ਰੱਖੇਗਾ ਵੀ ਕਿਤੇ ਤੋੜ ਕੇ ਨਾ ਲੈ ਆਵੇ। ਹੁੰਦਾ ਨਾ ਮੋਹ ਹੈ, ਇੱਕ ਇੱਕ ਚੀਜ਼ ਨਾਲ ਮੋਹ ਹੈ। ਘਰ ਦੇ ਕਿਤਨੇ ਕੱਪੜੇ ਨੇ, ਇੱਕ ਕੱਪੜੇ ਨਾਲ ਇਨਸਾਨ ਦਾ ਮੋਹ ਹੈ,
ਇੱਕ ਇੱਕ ਕਿਤਾਬ ਨਾਲ ਮੋਹ ਹੈ, ਇੱਕ ਇੱਕ ਚੀਜ਼ ਨਾਲ ਮੋਹ ਹੈ। ਇਹ ਮੋਹ ਦੀ ਬੂਟੀ ਐਸੀ ਪਰਮਾਤਮਾ ਨੇ ਪਾਈ ਹੈ, ਇਹ ਤੋਂ ਕੋਈ ਬਚਿਆ ਨਹੀਂ ਹੈ। ਇਹ ਮੋਹ ਲਾਉਣ ਵਾਲਾ ਵੀ ਪਰਮਾਤਮਾ ਆਪ ਹੈ। ਕੁਰਬਾਨ ਕੀਤਾ ਤਿਸੇ ਵਿਟੋਂ ਜਿਹਨ ਮੋਹ ਮਿੱਠਾ ਲਾਇਆ। ਦੂਜੀ ਗੱਲ, ਜੇ ਮੋਹ ਨਾ ਹੁੰਦਾ ਸੰਸਾਰ ਦਾ ਵਿਕਾਸ ਵੀ ਰੁਕ ਜਾਣਾ ਸੀ। ਦੋ ਗੱਲਾਂ, ਜੇ ਮੋਹ ਨਾ ਹੁੰਦਾ ਕੋਈ ਬੰਦਾ ਕਾਰੋਬਾਰ ਨਾ ਕਰਦਾ, ਕੁਝ ਕੰਮ ਹੀ ਨਾ ਕਰਦਾ, ਕੋਈ ਬਿਲਡਿੰਗ ਨਾ ਬਣਾਉਂਦਾ। ਮੋਹ ਦੀ ਬੂਟੀ ਪਾਤੀ, ਇਹ ਸੰਸਾਰ ਨੇ ਵਿਕਾਸ ਕਰ ਦਿੱਤਾ। ਹੁਣ ਮੋਹ ਨੂੰ ਅਸੀਂ ਬਚਣਾ ਕਿਸ ਤਰ੍ਹਾਂ? ਮੋਹ ਤਾਂ ਰਹਿਣਾ ਹੀ ਰਹਿਣਾ, ਅਤੇ ਮੋਹ ਦੇ ਵਿੱਚੋਂ ਪ੍ਰੇਮ ਨੇ ਜਨਮ ਲੈਣਾ ਹੈ। ਮੋਹ ਅਤੇ ਪ੍ਰੇਮ ਵਿੱਚ ਬੜਾ ਫਰਕ ਨੇ। ਪ੍ਰੇਮ ਇੱਕ ਐਸੀ ਭਾਸ਼ਾ ਦਾ ਨਾਂ ਹੈ, ਪਰਮਾਤਮਾ ਦੀ ਕਿਹੜੀ ਲੈਂਗੁਏਜ ਹੈ ਕਿਸੇ ਨੂੰ ਨਹੀਂ ਪਤਾ। ਕੀ ਗੱਲ, ਪਰਮਾਤਮਾ ਜਿਹੜਾ ਹੈ ਉਰਦੂ ਜਾਣਦਾ, ਉਸਨੂੰ ਇੰਗਲਿਸ਼ ਨਹੀਂ ਆਉਂਦੀ, ਜਾਂ ਪੰਜਾਬੀ ਜਾਣਦਾ, ਜਾਂ ਹਿੰਦੀ ਨਹੀਂ ਆਉਂਦੀ, ਜਾਂ ਬੰਗਾਲੀ, ਗੁਜਰਾਤੀ, ਉੜੀਆ, ਕਈ ਭਾਸ਼ਾਵਾਂ ਜਿੰਨੀਆਂ ਨੇ, ਪਰਮਾਤਮਾ ਜਾਣਦਾ ਸਾਰੀਆਂ ਆਉਂਦੀਆਂ ਨੇ। ਪਰ ਪਰਮਾਤਮਾ ਦੀ ਭਾਸ਼ਾ ਕੀ ਹੈ? ਪਰਮਾਤਮਾ ਦੀ ਭਾਸ਼ਾ ਹੈ ਪ੍ਰੇਮ ਦੀ ਲੈਂਗੁਏਜ, ਪ੍ਰੇਮ ਦੀ ਭਾਸ਼ਾ। ਜਿਹੜਾ ਪ੍ਰੇਮ ਦੇ ਨਾਲ ਬੋਲਦਾ ਹੈ, ਕੋਈ ਵੀ ਲੈਂਗੁਏਜ ਹੋਵੇ, ਕੋਈ ਵੀ ਭਾਸ਼ਾ ਹੋਵੇ, ਉਹ ਪਰਮਾਤਮਾ ਨੂੰ ਚੰਗੀ ਲੱਗਦੀ ਹੈ। ਇਸ ਕਰਕੇ ਦਸ਼ਮੇਸ਼ ਪਿਤਾ ਜੀ ਦੇ ਬਚਨ ਕਹਿ ਦਿੱਤੇ, ਸਾਚ ਕਹੋ ਸੁਣ ਦਿਓ ਸਭੈ, ਤਿੰਨ ਪ੍ਰੇਮ ਕੀਓ ਤਿੰਨ ਹੀ ਪ੍ਰਭ ਪਾਇਓ। ਅਤੇ ਦਸ਼ਮੇਸ਼ ਪਿਤਾ ਨੂੰ ਸੱਚ ਕਹਿਣ ਦੀ ਕੀ ਲੋੜ ਸੀ? ਇਹ ਲਿਖਣ ਦੀ ਕੀ ਲੋੜ ਪਈ? ਸੱਚ ਕਹੋਗੇ, ਦਸ਼ਮੇਸ਼ ਪਿਤਾ ਜੀ ਤਾਂ ਸੱਚ ਹੀ ਕਹਿ ਰਹੇ ਨੇ। ਉਹਨਾਂ ਨੂੰ ਪਤਾ ਵੀ ਕਲਯੁੱਗ ਦੇ ਵਿੱਚ, ਆਉਣ ਵਾਲੇ ਸਮੇਂ 'ਚ ਸਾਡੇ ਸਿੱਖਾਂ ਨੇ ਥੋੜ੍ਹੀ ਕਿਤੇ ਮੰਨਣਾ ਨਹੀਂ ਹੈ। ਇਸ ਕਰਕੇ ਸਿੱਖੋ, ਮੈਂ ਸੱਚ ਕਹਿ ਰਿਹਾ ਜੀ, ਸੱਚ ਕਹੋ ਸੁਣ ਲਿਓ ਸਭੈ, ਤਿੰਨ ਪ੍ਰੇਮ ਕੀਓ ਤਿੰਨ ਹੀ ਪ੍ਰਭ ਪਾਇਓ। ਜਦੋਂ ਮੋਹ ਦੇ ਵਿੱਚੋਂ ਪ੍ਰੇਮ ਜਨਮ ਲੈ ਲਵੇਗਾ, ਪ੍ਰੇਮ ਪਰਮਾਤਮਾ ਨਾਲ ਪੈ ਜਾਵੇਗਾ। ਜਿੱਥੇ ਦੁਨੀਆਂ ਦੇ ਨਾਲ ਪ੍ਰੇਮ ਹੈ, ਉੱਥੇ ਪਰਮਾਤਮਾ ਨਾਲ ਪ੍ਰੇਮ ਪੈ ਜਾਵੇਗਾ। ਸਮਝ ਲਓ ਕਿ ਅਸੋ ਅਧਿਆਤਮਿਕ ਜੀਵਨ ਵਿੱਚ ਅੰਦਰੋਂ ਇੱਕ ਕਿਲਾ ਫਤਿਹ ਕਰ ਲਿਆ। ਇਹ ਕਿਲੇ ਤੋਂ ਅਸੀਂ ਅੱਗੇ ਹੋ ਗਏ। ਅੱਗੇ ਆ ਜਾਂਦਾ ਹੈ ਫਿਰ ਹੌਲਗੜ੍ਹ ਦਾ ਕਿਲਾ। ਹੌਲਗੜ੍ਹ ਕਿਲਾ ਹੋਲੇ ਮਹੱਲੇ ਤੋਂ ਬਣਾਇਆ ਗਿਆ, ਹੋਲੇ ਮਹੱਲੇ ਤੋਂ, ਜਿੱਥੇ ਸਤਿਗੁਰੂ ਜੀ ਹੋਲਾ ਮਹੱਲਾ ਖੇਡਿਆ ਕਰਦੇ ਸਨ। ਜੰਗਾਂ ਹੁੰਦੀਆਂ ਸਨ, ਇੱਕ ਪਾਸੇ ਦੁਸ਼ਮਣ ਦੀ ਟੋਲੀ ਬਣਾ ਲੈਣੀ, ਇੱਕ ਪਾਸੇ ਆਪਣੀ ਬਣਾ ਲੈਣੀ, ਭਾਵੇਂ ਦੋਨੋਂ ਆਪਣੀ ਸਨ। ਇੱਕ ਜੰਗ ਕਰਨ ਦੀ ਟ੍ਰੇਨਿੰਗ ਦੱਸਦੇ ਸਨ, ਅਤੇ ਉੱਥੇ ਰੰਗ ਵੀ ਸੁੱਟੇ ਜਾਂਦੇ ਸਨ। ਸਤਿਗੁਰੂ ਨੇ ਕਿਹਾ ਇਹ ਝੂਠੇ ਰੰਗ ਨੇ। ਦੁਨੀਆਂ ਦੇ ਵਿੱਚ ਕਿਸੇ ਵੇਲੇ ਹੀ ਗੁਰਮੁਖ ਪਿਆਰੇ ਨੂੰ ਸੱਚ ਦਾ ਰੰਗ ਲੱਗਦਾ ਹੈ, ਨਹੀਂ ਤਾਂ ਕੱਚਾ ਰੰਗ ਜਿਹੜਾ ਨਾ, ਕੱਚਾ ਰੰਗ ਹੁਣ ਤਾਂ ਖੈਰ ਨਹੀਂ ਦਿਖਾਈ ਦਿੰਦਾ। ਪਹਿਲਾਂ ਪੁਰਾਤਨ ਬਜ਼ੁਰਗਾਂ ਤੋਂ ਪੁੱਛੀਏ ਨਾ, ਜਦੋਂ ਕੱਪੜੇ ਰੰਗਾਏ ਜਾਂਦੇ ਸਨ ਨਾ, ਅਤੇ ਇਹ ਕੱਚਾ ਰੰਗ ਹੁੰਦਾ ਸੀ, ਇੱਕ ਪੱਕਾ ਰੰਗ ਹੁੰਦਾ ਸੀ। ਕੱਚਾ ਰੰਗ ਦਾ ਕੀ ਮਤਲਬ ਹੁੰਦਾ ਸੀ? ਕੱਚਾ ਰੰਗ, ਕਿਤੇ ਦੋ ਚਾਰ ਬਰਸਾਤ ਦੀਆਂ ਬੂੰਦਾਂ ਪੈਣੀਆਂ, ਉਹ ਕੱਚਾ ਰੰਗ ਉਤਰ ਜਾਂਦਾ ਸੀ, ਦੂਜੇ ਕੱਪੜੇ ਨੂੰ ਵੀ ਲੱਗ ਜਾਂਦਾ ਸੀ। ਅਤੇ ਪੱਕਾ ਰੰਗ ਕੀ ਸੀ? ਪੱਕਾ ਰੰਗ ਸੀ ਭਾਵੇਂ ਉਸ ਕੱਪੜੇ ਨੂੰ ਪਾਣੀ ਵਿੱਚ ਵੀ ਉਬਾਲ ਦਿਓ, ਉਹ ਕੱਪੜੇ ਦਾ ਰੰਗ ਨਹੀਂ ਸੀ ਲੱਗਦਾ। ਧਿਆਨ ਦੇਣਾ ਖਾਲਸਾ ਜੀ, ਸਾਨੂੰ ਵੀ ਕਈਆਂ ਨੂੰ ਕੱਚਾ ਰੰਗ ਲੱਗਾ ਹੁੰਦਾ। ਕਿਤੇ ਇੱਕ ਅਰਦਾਸ ਨਾ ਪੂਰੀ ਹੋਵੇ ਗੁਰਦੁਆਰੇ, ਇੱਕ ਅਰਦਾਸ ਬੇਨਤੀ ਆਪਾਂ ਸਾਰੇ ਹੀ ਕਰਦੇ ਹਾਂ, ਅਰਦਾਸ ਕਰਨਾ ਸਿੱਖ ਦਾ ਫਰਜ਼ ਹੈ। ਕਿਤੇ ਇੱਕ ਅਰਦਾਸ ਨਾ ਪੂਰੀ ਹੋਵੇ ਤਾਂ ਅਸੀਂ ਗੁਰਦੁਆਰੇ ਆਉਣਾ ਬੰਦ ਕਰ ਦਿੰਦੇ ਹਾਂ। ਕੀ ਰੱਖਿਆ ਗੁਰਦੁਆਰੇ, ਇੱਕ ਅਰਦਾਸ ਕੀਤੀ ਸੀ ਉਹ ਪੂਰੀ ਨਹੀਂ ਹੋਈ। ਮੈਨੂੰ ਮਾਫ਼ੀ ਦੇ ਦੇਣਾ ਇਸ ਗੱਲ ਦੀ, ਇੱਕ ਅਰਦਾਸ ਕੀਤੀ ਸੀ ਪੂਰੀ ਨਹੀਂ ਹੋਈ। ਜਾਂ ਇਹ ਕਈ ਵਾਰੀ ਭਾਈ ਦੇ ਦੁਆਲੇ ਹੋ ਜਾਂਦੇ, ਭਾਈ ਸਾਹਿਬ ਜੀ ਤੁਹਾਨੂੰ ਪੈਸੇ ਵੀ ਦਿੱਤੇ ਸਨ, ਮਾਇਆ ਵੀ ਦਿੱਤੀ ਸੀ, ਤੁਸੀਂ ਕਿੱਦਾਂ ਦੀ ਅਰਦਾਸ ਕੀਤੀ ਜੇ ਪੂਰੀ ਨਹੀਂ ਹੋਈ? ਪਰ ਕੌਣ ਕਹਿੰਦਾ ਹੈ ਅਰਦਾਸ ਪੂਰੀ ਨਹੀਂ ਹੁੰਦੀ? ਖੁਦਾ ਮਨਜ਼ੂਰ ਕਰਤਾ ਹੈ ਜੋ ਦੁਆ ਦਿਲ ਸੇ ਹੋਤੀ ਹੈ, ਮੁਸ਼ਕਲ ਤੋ ਯੇ ਹੈ ਕਿ ਮੁਸ਼ਕਲ ਸੇ ਹੋਤੀ ਹੈ, ਜਬ ਕਾਮਲ ਮੁਰਸ਼ਦ ਮਿਲਤਾ ਹੈ ਤੋ ਬਾਤ ਖੁਦਾ ਸੇ ਹੋਤੀ ਹੈ। ਆਪਣੇ ਆਪ ਨੂੰ ਤਿਆਰ ਕਰਨਾ ਵੀ ਅਸੀਂ ਅਰਦਾਸ ਕਰਨ ਦੇ ਕਾਬਲ ਹੋ ਜਾਈਏ। ਸਾਡੀ ਹੋ ਸਕਦਾ ਉਸ ਅਰਦਾਸ ਵਿੱਚ ਕੋਈ ਗੁਰੂ ਦੀ ਮੱਤ ਨਾ ਹੋਵੇ, ਹੋ ਸਕਦੇ ਜੇ ਹੋ ਜਾਂਦੀ ਪੂਰੀ ਤਾਂ ਨੁਕਸਾਨ ਹੁੰਦਾ, ਹੋ ਸਕਦਾ ਨਾ। ਸਤਿਗੁਰ ਸਭਨਾਂ ਦਾ ਭਲਾ ਮਨਾਏਗਾ, ਸਤਿਗੁਰ ਕਿਸੇ ਦਾ ਬੁਰਾ ਨਹੀਂ ਸੋਚਦੇ, ਉਹ ਗੁਰੂ ਕਾ ਸਿੱਖ ਵੀ ਕਿਸੇ ਦਾ ਬੁਰਾ ਨਹੀਂ ਸੋਚਦਾ। ਅਰਦਾਸ ਕਰਦਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਉਹ ਸਮੇਂ ਦੀਆਂ ਗੱਲਾਂ ਸਨ ਜਦੋਂ ਸਿੱਖ ਖੰਨੀ ਖੰਨੀ ਰੋਟੀ 'ਤੇ ਗੁਜ਼ਾਰਾ ਕਰਦੇ ਸਨ, ਜਦੋਂ ਕਿਤੇ ਜੰਗਲਾਂ ਵਿੱਚ ਜਾ ਕੇ ਬੈਠ ਜਾਂਦੇ ਸਨ, ਅਤੇ ਥੋੜ੍ਹਾ ਜਿਹਾ ਅਨਾਜ ਕਿਤੇ ਮਿਲ ਜਾਣਾ ਨਾ, ਕਿਤੇ ਅਨਾਜ ਥੋੜ੍ਹਾ ਜਿਹਾ ਮਿਲ ਜਾਣਾ,
ਉਹਨੂੰ ਗੁਰੂ ਕਾ ਲੰਗਰ ਕਹਿੰਦੇ ਸਨ। ਅਤੇ ਮੈਂ ਇਹ ਪੰਥ ਪ੍ਰਕਾਸ਼ ਦੇ ਬਚਨ ਪੜ੍ਹੇ ਨੇ, ਬੜੇ ਪਿਆਰੇ ਬਚਨ। ਥੋੜ੍ਹਾ ਜਿਹਾ ਅਨਾਜ ਮਿਲ ਜਾਣਾ ਨਾ ਸਿੱਖਾਂ ਨੇ, ਉਹਨੂੰ ਗੁਰੂ ਕਾ ਲੰਗਰ ਕਹਿਣਾ। ਅਤੇ ਫਿਰ ਆਵਾਜ਼ ਦੇਣੀ ਰੁੱਖ 'ਤੇ ਚੜ੍ਹ ਕੇ, ਦੇਤ ਆਵਾਜ਼ਾ ਭੁੱਖਾ ਕੋਈ, ਆ ਜਾਓ ਕੋਈ ਭੁੱਖਾ ਹੈ ਤਾਂ, ਦੇਤ ਆਵਾਜ਼ਾ ਭੁੱਖਾ ਕੋਈ, ਆਓ ਤਿਆਰ ਦੇਵ ਗੁਰ ਹੋਈ, ਤਿਮ ਸਮੇਂ ਬੈਰੀ ਚਲੇ ਆਵੇ, ਪਰਮ ਮਿਤ ਸੰਗ ਤੋਹੇ ਛਕਾਵੇ, ਪਾਛੇ ਬਚੇ ਤੋ ਆਪ ਖਲੇ ਹੈ, ਨਹੀਂ ਤੋ ਲੰਗਰ ਮਸਤ ਬਤੇ ਹੈ। ਇਹ ਸਿੱਖ ਦਾ ਜੀਵਨ ਹੁੰਦਾ ਸੀ, ਜੇ ਬਚ ਗਿਆ ਤੇ ਆਪ ਖਾ ਲਿਆ, ਨਹੀਂ ਤੇ ਕਹਿੰਦਾ ਲੰਗਰ ਮਸਤਾਨਾ ਹੋ ਗਿਆ। ਸਿੱਖ ਦਾ ਜੀਵਨ ਬੜਾ ਉੱਚਾ ਸੀ, ਪੱਕਾ ਰੰਗ ਲੱਗਾ ਸੀ। ਭਾਈ ਦਿਆਲੇ ਜੀ ਵਰਗੇ ਨੂੰ ਦੇਗ ਵਿੱਚ ਉਬਾਲੇ ਤਾਂ ਖਾ ਰਹੇ ਨੇ, ਪਰ ਗੁਰੂ ਤੋਂ ਕਦੇ ਬੇਮੁਖ ਨਹੀਂ ਹੋ ਰਹੇ। ਪੱਕਾ ਰੰਗ ਲੱਗਾ ਭਾਈ ਮਤੀ ਦਾਸ ਜੀ ਨੂੰ, ਸਿਰ ਦੇ ਉੱਤੇ ਆਰਾ ਰੱਖਿਆ ਹੋਇਆ, ਪੁੱਛਿਆ ਕਿ ਤੇਰੀ ਆਖਰੀ ਇੱਛਾ ਕੀ ਹੈ, ਕਿਉਂਕਿ ਮਰਨ ਵਾਲੇ ਤੋਂ ਆਖਰੀ ਇੱਛਾ ਪੁੱਛੀ ਜਾਂਦੀ ਹੈ। ਕਿਸੇ ਆਲਮ ਨੇ ਬੜੇ ਪਿਆਰੇ ਬੋਲ ਕੇ ਭਾਈ ਮਤੀ ਦਾਸ ਨੇ ਮੰਗਿਆ, ਅੱਜ ਹੋਵੇ ਭਾਵੇਂ ਕੱਲ ਹੋਵੇ, ਜਦ ਸੀਸ ਤੇ ਆਰਾ ਚੱਲਣਾ ਏ, ਮੇਰਾ ਮੁੱਖ ਗੁਰੂ ਦੇ ਵੱਲ ਹੋਵੇ। ਮੈਂ ਗੁਰੂ ਤੋਂ ਬੇਮੁੱਖ ਹੋ ਕੇ ਨਹੀਂ ਜਾਣਾ ਚਾਹੁੰਦਾ ਇਸ ਜ਼ਮੀਨ ਤੋਂ, ਮੈਂ ਗੁਰੂ ਵੱਲ ਚੱਲਣਾ ਚਾਹੁੰਦਾ ਹਾਂ। ਤੇ ਜਿਹਨੂੰ ਇਹ ਰੰਗ ਲੱਗ ਗਿਆ ਨਾ, ਤੇ ਸਮਝ ਲਓ ਕਿ ਅਸੀਂ ਇੱਕ ਕਿਲ੍ਹਾ ਹੋਰ ਫਤਿਹ ਕਰ ਲਿਆ। ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਈ ਅਤ ਹੈ ਸੂਰਾ। ਅੱਖਾਂ ਨੂੰ ਰੰਗ ਲੱਗਾ ਵੇਖਣ ਦਾ, ਅੱਖੀਂ ਦੇਖਣਾ ਰਜੀਆਂ ਬਹੁ ਰੰਗ ਤਮਾਸ਼ੇ। ਰੰਗ ਵੀ ਕਈ ਤਰ੍ਹਾਂ ਦੇ ਨੇ। ਹਮ ਵਕਤ ਕੇ ਸੀਨੇ ਮੇਂ ਇੱਕ ਸ਼ਮਾ ਜਲਾ ਜਾਏ, ਕੁਛ ਰੰਗ ਉੜਾ ਜਾਏ, ਕੁਛ ਰੰਗ ਜਮਾ ਜਾਏ, ਜਿਸ ਸੰਮਨ ਸੇ ਗੁਜਰੇ ਕੁਝ ਫੂਲ ਖਿਲਾ ਜਾਏ। ਕੁਝ ਆਪਣੀ ਯਾਦ ਛੱਡ ਕੇ ਜਾਈਏ। ਪੱਕਾ ਰੰਗ ਜਿਹਨੂੰ ਲੱਗ ਗਿਆ ਨਾ, ਨਾਮ ਦਾ ਭਰੋਸਾ ਇੱਕ ਦਾ ਹੋ ਗਿਆ। ਇਤਿਹਾਸ ਦੇ ਪੰਨੇ ਪੜ੍ਹ ਲਓ, ਮੀਰ ਮਨੂ ਦੀ ਕੈਦ ਦੇ ਅੰਦਰ ਬੀਬੀਆਂ ਨੇ ਸਵਾ ਸਵਾ ਮਨ ਦੇ ਪੀਸਣੇ ਪੀਸੇ, ਆਪਣੇ ਬੱਚਿਆਂ ਦੇ ਟੋਟੇ ਗਲ ਵਿੱਚ ਪਵਾਏ ਹੋਏ ਨੇ, ਤੇ ਸੰਧਿਆ ਵੇਲੇ ਰਹਿਰਾ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਇਹ ਹੋ ਰਹੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪੱਕਾ ਰੰਗ ਲੱਗਾ ਸੀ, ਸੋ ਰੰਗ ਲੱਗ ਗਿਆ ਤੇ ਅਸੀਂ ਹੌਲਗੜ੍ਹ ਦਾ ਕਿਲ੍ਹਾ ਵੀ ਫਤਿਹ ਕਰ ਲਿਆ। ਅੰਦਰੋਂ ਰੰਗ ਲੱਗ ਗਿਆ, ਇਸ ਤੋਂ ਅੱਗੇ ਆ ਜਾਂਦਾ ਫਤਿਹਗੜ੍ਹ ਦਾ ਕਿਲ੍ਹਾ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਇਹਨਾਂ ਦਾ ਖਾਤਮਾ ਨਹੀਂ ਹੋ ਸਕਦਾ, ਨਾ ਕਰਨਾ ਹੈ। ਗੁਰਮਤਿ ਵਿੱਚ ਇਹਦਾ ਖਾਤਮਾ ਨਹੀਂ, ਅਸੀਂ ਅਰਦਾਸ ਜ਼ਰੂਰ ਕਰਦੇ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਈ, ਪਰ ਜੇ ਇਹਨਾਂ ਤੋਂ ਬਚ ਗਏ ਤਾਂ ਸਾਰਾ ਕੁਝ ਖਤਮ ਹੋ ਗਿਆ। ਕਾਮ ਨਾ ਹੁੰਦਾ ਸੰਸਾਰ ਨਾ ਹੁੰਦਾ, ਇਹ ਸਾਡੀ ਬਦਨਸੀਬੀ ਹੈ। ਥੋੜ੍ਹਾ ਜਿਹਾ ਇਹਨਾਂ ਚੀਜ਼ਾਂ 'ਤੇ ਅਸੀਂ ਘੱਟ ਬੋਲਦੇ ਹਾਂ, ਪਰ ਲੋਕ ਸੁਣਨਾ ਵੀ ਪਸੰਦ ਨਹੀਂ ਕਰਦੇ ਵੀ ਕਿਹੜਾ ਵਿਸ਼ਾ ਲੈ ਕੇ ਬਹਿ ਗਏ ਨੇ। ਕਾਮ ਸੰਤਾਨ ਉਤਪੱਤੀ ਤੱਕ ਰਹਿਤ ਮਰਿਆਦਾ ਮੁਤਾਬਕ ਆਪਣੀ ਇਸਤਰੀ ਆਪਣੇ ਪੁਰਸ਼ ਤੱਕ ਕਾਮ ਰੱਖਣਾ, ਸੀਮਤ ਰੱਖਣਾ, ਪਰ ਇਸਤਰੀ ਪਰ ਪੁਰਸ਼ ਦਾ ਸੰਗ ਕਰਨਾ ਇਹ ਵਜਰ ਕਰੈਤ ਮੰਨੀ ਗਈ ਹੈ। ਸਤਿਗੁਰੂ ਜੀ ਨੇ ਬੜੇ ਦ੍ਰਿੜ ਕਰ ਦਿੱਤਾ ਪਹਿਲਾਂ, ਸੀਮਤ ਵਰਤਣਾ ਕਾਮ ਨੂੰ, ਕ੍ਰੋਧ ਨੂੰ ਬੀ ਰਸ ਦੇ ਵਿੱਚ। ਇਹ ਨਾ ਹੋਵੇ ਕੋਈ ਤੁਹਾਡੀ ਪਾਗੀ ਲਾ ਦੇਵੇ, ਸਾਡੀ ਪਾਗੀ ਲਾ ਦੇਵੇ ਕਿ ਅਸੀਂ ਤਾਂ ਕ੍ਰੋਧ ਕਰਨਾ ਹੀ ਨਹੀਂ ਹੈ, ਅਸੀਂ ਤਾਂ ਨਿਮਰਤਾ ਵਿੱਚ ਹੀ ਰਹਿਣਾ। ਉਹਦੇ ਲੋਕ ਇਹ ਗੱਲ ਕਹਿੰਦੇ ਨੇ ਨਾ, ਕਿਸੇ ਆਲਮ ਦੇ ਬੜੇ ਪਿਆਰੇ ਬੋਲ ਨੇ, ਮੈਂ ਤੁਹਾਨੂੰ ਸੁਣਾ ਦਿੰਦਾ। ਇੱਕ ਵਾਰ ਸਾਰੇ ਕਿਰਪਾ ਕਰੋ ਜਪੋ ਸਤਨਾਮ ਸ੍ਰੀ। ਕਿਸੇ ਆਲਮ ਨੇ ਬੜੇ ਪਿਆਰੇ ਬੋਲ ਲਿਖੇ ਨੇ, ਕਹਿੰਦਾ ਝੁਕੋ ਜ਼ਰੂਰ, ਝੁਕਨੇ ਮੇ ਕਿਆ ਹਰਜ ਹੈ। ਵੱਡਿਆਂ 'ਤੇ ਝੁਕੋ, ਸਨਮਾਨ ਕਰੋ, ਝੁਕੋ ਜ਼ਰੂਰ, ਝੁਕਨੇ ਮੇ ਕਿਆ ਹਰਜ ਹੈ, ਪਰ ਇਤਨਾ ਮਤ ਝੁਕੋ ਕਿ ਦਸਤਾਰ ਗਿਰ ਪੜੇ। ਇੰਨਾ ਨਹੀਂ ਝੁਕਣਾ ਕਿਸੇ ਦੇ ਅੱਗੇ ਵੀ ਸਾਡੀ ਦਸਤਾਰ ਹੀ ਪੈਰਾਂ ਥੱਲੇ ਰੋੜ ਜਾਵੇ। ਵੱਡਿਆਂ ਦਾ ਸਨਮਾਨ ਕਰੋ, ਜ਼ਰੂਰ ਕਰੋ, ਝੁਕੋ ਜ਼ਰੂਰ, ਝੁਕਨੇ ਮੇ ਕਿਆ ਹਰਜ ਹੈ, ਇਤਨਾ ਮਤ ਝੁਕੋ ਕਿ ਦਸਤਾਰ ਗਿਰ ਪੜੇ। ਦੁਸ਼ਮਣ ਬੜਾਏ ਹਾਥ ਤੋ ਤੁਮ ਵੀ ਬੜਾਓ ਹਾਥ, ਪਰ ਇਤਨਾ ਖਿਆਲ ਰੱਖਣਾ ਕਿ ਹਾਥ ਸੇ ਤਲਵਾਰ ਨਾ ਗਿਰ ਪੜੇ। ਖਾਲਸਾ ਜੀ ਸੁਚੇਤ ਹੋ ਕੇ ਰਹਿਣਾ ਚੜ੍ਹਦੀ ਕਲਾ ਵਿੱਚ। ਕਿਸੇ ਸਮੇਂ ਕੋਈ ਹਮਲਾ ਵੀ ਹੋ ਜਾਂਦਾ ਹੈ ਤੇ ਉਸ ਸਮੇਂ ਇਹ ਨਹੀਂ ਕਹਿਣਾ ਵੀ ਅਸੀਂ ਹੁਣ ਕੋਈ ਕਹਿਣਾ ਹੀ ਕੁਝ ਨਹੀਂ, ਉੱਥੇ ਸੁਚੇਤ ਹੋਣ ਦੀ ਲੋੜ ਹੈ।
ਉੱਤੇ ਵਿੱਚ ਚੜ੍ਹਦੀ ਕਲਾ ਵਿੱਚ ਰਹਿਣ ਦੀ ਲੋੜ ਹੈ। ਜੇ ਅਸੀਂ ਕ੍ਰੋਧ 'ਤੇ ਫਤਿਹ ਪਾ ਲਈ, ਕ੍ਰੋਧ ਨੂੰ ਵੀਰ ਰਸ ਵਿੱਚ ਬਦਲਿਆ, ਫਿਰ ਅੱਗੇ ਲੋਭ ਹੈ, ਲੋਭ ਗੁਜ਼ਾਰੇ ਤੱਕ ਸੀਮਤ ਰੱਖਣਾ। ਸਿੱਖ ਮੰਗਦਾ ਵੀ ਤੇਰੇ ਨਾਲ ਚੰਗਾ ਲੱਗਦਾ, ਭਿਖਾਰੀ ਵੀ ਤੇਰੇ ਨਾਲ ਬਣੇ ਜਾ ਸਕਦਾ। ਲੋਭ ਨੂੰ ਗੁਜ਼ਾਰੇ ਤੱਕ ਕਿਰਤ ਵਿਰਤ ਕਰਨੀ ਹੈ, ਧਰਮ ਦੀ ਹੱਥੋਂ ਦੇ ਕੇ ਭਲਾ ਮਨਾਉਣਾ ਹੈ, ਕੁਝ ਦਸਵੰਧ ਗੁਰੂ ਦਾ ਕੱਢਣਾ ਹੈ। ਦਸਵੰਧ ਦਾ ਮਤਲਬ ਵੀ ਥੋੜ੍ਹਾ ਆਪ ਜੀ ਨੂੰ ਦੱਸ ਦੇਵਾਂ। ਦਸਵੰਧ ਇਹਨੇ ਵੀ ਜਿੰਨੀ ਕਮਾਈ ਹੋਈ ਉੱਥੋਂ ਦਸਵੰਧ ਕੱਢ ਲਿਆ। ਮੰਨ ਲਿਆ ਕਿਸੇ 10,000 ਆਮਦਨ ਹੈ ਅਤੇ ਦਸਵੰਧ ਬਣ ਗਿਆ ਕਿੰਨਾ, 1,000। ਮੁਸ਼ਕਲ ਹੈ ਨਾ, ਨਹੀਂ ਨਿਕਲ ਸਕਦਾ, 1,000 ਨਹੀਂ ਕਰ ਸਕਦਾ ਕੋਈ ਵੀ। ਅਸਲ ਦਸਵੰਧ ਦੀ ਇਹ ਹੈ ਵੀ ਜਿੰਨੇ ਤੁਹਾਡੇ ਘਰ ਦੇ ਖਰਚੇ ਨੇ, ਸਾਰੇ ਖਰਚੇ ਕਰਕੇ ਜੋ ਤੁਹਾਡੀ ਕਿਰਤ ਬਚੀ ਹੈ, 100 ਬਚੇ ਆ, 200 ਬਚੇ ਆ, ਉਹ 'ਚੋਂ ਦਸਵੰਧ ਕੱਢ ਕੇ ਰੱਖੋ। ਇਹ ਗੁਰੂ ਸਾਹਿਬ ਹੈ ਨਹੀਂ ਕਹਿੰਦਾ ਵੀ ਤੁਸੀਂ ਮੇਰਾ ਖਰਚਾ ਜਿਹੜਾ ਹੈ ਸਾਰਾ ਜਿਹੜਾ ਤੂੰ ਉਜਾੜ ਦੇਵੇ, ਸਾਰਾ ਕੁਝ ਮੈਨੂੰ ਹੀ ਦੇ ਦੇਣਾ, ਐਸਾ ਨਹੀਂ ਹੈ, ਕਿਤੇ ਵੀ ਨਹੀਂ ਲਿਖਿਆ। ਦਸਵੰਧ ਜਿਹੜਾ ਹੈ, ਜੋ ਕਮਾਈ ਹੋਈ, ਜੋ ਖਰਚਾ ਹੋਇਆ, ਉਹ ਤੋਂ ਬਾਅਦ ਜਿਹੜਾ ਬਚਿਆ ਪੈਸਾ, ਉਹ 'ਚੋਂ ਦਸਵੰਧ ਕੱਢੋਗੇ, ਉਹ ਤੁਹਾਡਾ ਗੁਰੂ ਦੇ ਵਿੱਚ ਇੱਕ ਪੈਨੀ ਵੀ, ਇੱਕ ਪੈਸਾ ਵੀ ਜਿਹੜਾ ਨਾ ਉਹ ਲੇਖੇ ਵਿੱਚ ਲੱਗ ਜਾਵੇਗਾ। ਲੋਭ ਨੂੰ ਗੁਜ਼ਾਰੇ ਤੱਕ, ਮੋਹ ਨੂੰ ਨਹੀਂ ਦੱਸਿਆ, ਪ੍ਰੇਮ ਦੇ ਵਿੱਚ ਬਲ ਲੈਣਾ, ਅਹੰਕਾਰ ਨੂੰ ਫਖਰ ਕਰਨਾ ਆਪਣੇ ਆਪ ਉੱਤੇ, ਮੈਂ ਗੁਰੂ ਕਾ ਸਿੱਖ ਹਾਂ, ਆਪਣੇ ਆਪ ਦੇ ਉੱਤੇ ਫਖਰ ਕਰਨਾ, ਮਹਿਸੂਸ ਕਰਨਾ ਵੀ ਮੈਨੂੰ ਕਲਗੀਆਂ ਵਾਲੇ ਨੇ ਗੁਰੂ ਕਾ ਸਿੱਖ ਬਣਾਇਆ। ਜਦੋਂ ਇਹਨਾਂ ਚੀਜ਼ਾਂ 'ਤੇ ਅਸੀਂ ਇਸ ਤਰ੍ਹਾਂ ਮਹਿਸੂਸ ਕਰਾਂਗੇ ਤਾਂ ਫਿਰ ਸਮਝ ਲਓ ਕਿ ਇਹਨਾਂ ਦੁਸ਼ਮਣਾਂ 'ਤੇ ਅਸੀਂ ਫਤਿਹ ਪਾ ਲਈ ਹੈ। ਖਾਲਸਾ ਸੋਏ ਕਰੇ ਨਿਤ ਜੰਗ, ਖਾਲਸਾ ਸੋਏ ਚੜ੍ਹੇ ਤਰੰਗ। ਇਹ ਤਾਂ ਹੋ ਨਹੀਂ ਸਕਦਾ ਵੀ ਨਾ ਘੋੜੇ 'ਤੇ ਚੜ੍ਹ ਸਕਦਾ ਅਤੇ ਨਾ ਹੁਣ ਜੰਗ ਕਰ ਸਕਦਾ, ਜੰਗ ਕਿਹੜਾ ਕਰੇ, ਐਵੇਂ ਲੜਦਾ ਰਹੇ ਲੋਕਾਂ ਨਾਲ। ਇਹ ਨਹੀਂ, ਖਾਲਸਾ ਜੋ ਆਪਣੇ ਅੰਦਰ ਵਿਕਾਰ ਨੇ ਉਹਨਾਂ ਨਾਲ ਰੋਜ਼ਾਨਾ ਜੰਗ ਕਰੇ, ਰੋਜ਼ਾਨਾ ਉਹਨਾਂ 'ਤੇ ਪਹਿਰਾ ਦੇਵੇ, ਰੋਜ਼ਾਨਾ ਉਹਨਾਂ ਨੂੰ ਫਤਿਹ ਕਰਨ ਦੀ ਕੋਸ਼ਿਸ਼ ਕਰੇ। ਜਦੋਂ ਅਸੀਂ ਇਹਨਾਂ ਚੀਜ਼ਾਂ 'ਤੇ ਫਤਿਹ ਪਾ ਲਈ, ਸਮਝ ਲਓ ਕਿ 3 ਕਦਮ ਅਸੀਂ ਪੁੱਟੇ ਹਾਂ, 3 ਕਦਮ ਅਸੀਂ ਪੁੱਟ ਲੈਂਦੇ ਅਨੰਦਪੁਰ ਵੱਲ ਨੂੰ। ਅੰਦਰ ਫਤਿਹਗੜ੍ਹ ਦਾ ਕਿਲਾ ਵੀ ਅਸੀਂ ਫਤਿਹ ਕਰ ਲਿਆ ਅਤੇ ਅੱਗੇ ਆ ਜਾਂਦਾ ਹੈ ਲੋਹਗੜ੍ਹ ਦਾ ਕਿਲਾ। ਲੋਹਗੜ੍ਹ ਦਾ ਕਿਲਾ ਜਿਹੜਾ ਹੈ ਨਾ, ਲੋਹੇ ਦੀ ਮਹਾਨਤਾ ਦੱਸਦਾ ਹੈ। ਕਾਬਲ ਕੰਧਾਰ ਤੋਂ ਸੰਗਤਾਂ ਚਲੀਆਂ ਇਕੱਠੀਆਂ ਹੋ ਕੇ ਅਫਗਾਨਿਸਤਾਨ ਤੋਂ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ, ਜੋ ਇਕੱਠੇ ਹੋ ਕੇ ਸੰਗਤਾਂ ਉਦੋਂ ਜਾਂਦੀਆਂ ਸਨ ਕਾਫਲੇ ਦੇ ਰੂਪ ਦੇ ਵਿੱਚ, ਕਾਫਲੇ ਦੇ ਰੂਪ ਦੇ ਵਿੱਚ, ਅਤੇ ਕਲਗੀਆਂ ਵਾਲੇ ਫਿਰ ਉਡੀਕਦੇ ਸਨ ਵੀ ਆਹ ਗੁਰਕ ਸਿੱਖਾ ਆ। ਅਸੀਂ ਰੋਜ਼ਾਨਾ ਪੜ੍ਹਦੇ ਨੇ, ਚਰਨ ਚਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰੂ ਜੀ ਤਾਂ ਉਡੀਕ ਕਰਦੇ ਨੇ, ਸਿੱਖਾ ਮੈਂ ਤੇਰੀ ਵੇਟ ਕਰ ਰਿਹਾ ਸਾ। ਮੇਰੇ ਇੱਥੇ ਇੱਕ ਗੱਲ ਯਾਦ ਆ ਗਈ ਹੈ, ਇੱਕ ਵਾਰੀ ਤਾਂ ਕਾਬਲ ਦੇ ਕੰਧਾਰ ਤੋਂ ਨਾ ਇੱਕ ਸਿੱਖ ਅਤੇ ਸਿੱਖਣੀ ਚੱਲ ਪਏ, ਪਠਾਣ ਦਾ ਘੋੜਾ ਕਿਰਾਏ 'ਤੇ ਲੈ ਲਿਆ, ਚੱਲ ਪਈ ਨਾਲ। ਉਦੋਂ ਪਠਾਣਾਂ 'ਤੇ ਬਹੁਤਾ ਕੋਈ ਯਕੀਨ ਨਹੀਂ ਸੀ ਕੀਤਾ ਜਾਂਦਾ, ਅਤੇ ਪਠਾਣ ਨੂੰ ਘੋੜਾ ਕਿਰਾਏ 'ਤੇ ਸਮਾਨ ਲੱਦਣਾ ਸੀ ਉਹਦੇ ਉੱਤੇ। ਉਹ ਸਿੱਖਣੀ ਨੇ ਕਿਹਾ ਵੀ ਤੇਰਾ ਕੌਣ ਜਾਮਨ ਹੈ? ਕਹਿੰਦਾ ਮੇਰਾ ਖੁਦਾ ਜਾਮਨ ਹੈ, ਮੈਂ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗਾ, ਸਹੀ ਸਲਾਮਤ ਅਨੰਦਪੁਰ ਸਾਹਿਬ ਪਹੁੰਚਾ ਦਿਆਂਗਾ। ਕਹਿੰਦੀ ਚੱਲ ਕੋਈ ਗੱਲ ਨਹੀਂ, ਤੇਰਾ ਖੁਦਾ ਜਾਮਨ ਹੈ, ਸਾਡਾ ਕਲਗੀਆਂ ਵਾਲਾ ਜਾਮਨ ਹੈ। ਦਸ਼ਮੇਸ਼ ਪਿਤਾ ਜੀ ਮੇਰੇ ਵਿੱਚ ਖਲੋਤੇ ਨੇ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਵਾ। ਚੱਲ ਫਿਰ ਅਰਦਾਸਾ ਕਰਕੇ ਜਦੋਂ ਅਨੰਦਪੁਰ ਸਾਹਿਬ ਦੇ ਲਾਗੇ ਪਹੁੰਚੇ, ਇਤਿਹਾਸ ਦੇ ਪੰਨੇ ਗੁਰਪ੍ਰਤਾਪ ਸੂਝ ਗ੍ਰੰਥ ਦੱਸਦਾ ਹੈ ਕਿ ਪਠਾਨ ਦਾ ਮਨ ਬੇਈਮਾਨ ਹੋ ਗਿਆ ਵੀ ਧਨ ਦੌਲਤ ਵੀ ਹੈ ਅਤੇ ਇਹ ਸਿੰਘੜੀ ਵੀ ਖੂਬਸੂਰਤ ਹੈ, ਇਸ ਨੌਜਵਾਨ ਨੂੰ ਕਤਲ ਕਰ ਦਿੰਦੇ ਹਾਂ ਅਤੇ ਇਹ ਸਿੰਘਣੀ ਵੀ ਆਪਣੀ ਹੋ ਜਾਵੇਗੀ ਅਤੇ ਧਨ ਦੌਲਤ ਵੀ ਆਪਣਾ ਹੋ ਜਾਵੇਗਾ। ਭਰੋਸਾ ਨਹੀਂ ਇਹਨਾਂ। ਇਤਿਹਾਸ ਦੱਸਦਾ ਹੈ ਕਿ ਉਸਨੂੰ ਨੌਜਵਾਨ ਸਿੱਖ ਨੂੰ ਉਸਨੇ ਕਤਲ ਕਰ ਦਿੱਤਾ, ਔਰ ਜਿਸ ਸਮੇਂ ਬੀਬੀ ਵੱਲ ਨੂੰ ਹੱਥ ਵਧਾਉਣ ਲੱਗਾ, ਬੀਬੀ ਨੇ ਕਿਹਾ, ਕਹਿਣ ਲੱਗੀ ਰੁਕ ਜਾ ਰੁਕ ਜਾ, ਮੈਂ ਅਰਦਾਸ ਕਰ ਲਵਾਂ, ਮੈਂ ਬੇਨਤੀ ਕਰ ਲਵਾਂ, ਜਿਸ ਗੁਰੂ ਨੂੰ ਮੈਂ ਜਾਮਨ ਸਮਝਿਆ ਸੀ ਉਹ ਮੇਰੀ ਹੈਲਪ ਜ਼ਰੂਰ ਕਰੇਗਾ। ਕਹਿੰਦਾ ਕੋਈ ਗੱਲ ਨਹੀਂ, ਤੈਨੂੰ 5-7 ਮਿੰਟ ਦਿੱਤੇ, ਜੇ ਕਲਗੀਆਂ ਵਾਲਾ ਨਾ ਆਇਆ ਤਾਂ ਫਿਰ ਤੂੰ ਮੇਰੀ ਹੈ। ਉਹ ਕਹਿੰਦੀ ਫਿਰ ਮੈਂ ਜ਼ਾਲਮਾਂ ਦੇ ਹੱਥ ਵਿੱਚ ਆ ਗਈ ਹਾਂ, ਮੈਂ ਕੱਲੀ ਕੀ ਕਰ ਸਕਦੀ ਹਾਂ। ਕਹਿੰਦੇ ਉਹਨੇ ਗਲ ਵਿੱਚ ਪੱਲਾ ਪਾ ਲਿਆ, ਅੱਖਾਂ ਮੀਟ ਲਈਆਂ, ਅਰਦਾਸ ਕੀਤੀ,
ਥੋੜ੍ਹਾ ਜਿਹਾ ਮੁੱਖ 'ਤੇ ਪਰਦਾ ਕਰ ਲਿਆ, ਭਿੱਜੀਆਂ ਹੋਇਆ ਅੱਖਾਂ ਦੇ ਵਿੱਚ ਵੈਰਾਗ ਦੇ ਹੰਝੂ ਆਏ, ਕਲਗੀਆਂ ਵਾਲਿਆ ਤੈਨੂੰ ਜਾਮਣ ਸਮਝਿਆ ਸੀ, ਇਹ ਰਸਤੇ ਵਿੱਚ ਕੀ ਭਾਣਾ ਵਰਤ ਗਿਆ ਹੈ, ਮੇਰੀ ਸਹਾਇਤਾ ਕਰ, ਮੇਰੀ ਇੱਜ਼ਤ ਆਬਰੂ ਹੁਣ ਤੇਰੇ ਹੱਥ ਵਿੱਚ ਹੈ। ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਵਿੱਚ ਅਰਦਾਸ ਪਹੁੰਚੀ, ਦੀਵਾਨ ਲੱਗਾ ਹੋਇਆ ਸੀ, ਕਹਿੰਦੇ ਨੀਲਾ ਘੋੜਾ ਬੁਲਾਓ। ਨੀਲਾ ਘੋੜੇ ਨੂੰ ਲਿਆਂਦਾ, ਛੇਤੀ ਨਾਲ ਬਿਨਾਂ ਕਾਠੀ ਤੋਂ ਸਤਿਗੁਰੂ ਜੀ ਤਿਆਰ ਬਰ ਤਿਆਰ ਹੋ ਕੇ ਉਸ 'ਤੇ ਬੈਠੇ। ਇਤਿਹਾਸ ਦੇ ਪੰਨੇ ਗੱਲ ਦੱਸਦੇ ਨੇ ਕਿ ਜਿਸ ਸਮੇਂ ਕਲਗੀਆਂ ਵਾਲੇ ਦੇ ਚਰਨਾਂ ਵਿੱਚ ਅਰਦਾਸ ਕੀਤੀ, ਮਾਲਕਾ ਤੇਰੇ ਤੋਂ ਬਗੈਰ ਮੇਰੀ ਹੁਣ ਸਹਾਇਤਾ ਕਰਨ ਵਾਲਾ ਕੋਈ ਨਹੀਂ ਹੈ, ਜਦੋਂ ਅਰਦਾਸ ਕੀਤੀ ਅੱਖਾਂ ਖੁੱਲੀਆਂ, ਕਿਸੇ ਆਲਮ ਨੇ ਬੜੇ ਪਿਆਰੇ ਬਚਨ ਲਿਖੇ, ਕਹਿੰਦਾ ਮੁੱਖ ਤੋਂ ਪਰਦਾ ਜਦ ਹਟਾਇਆ ਤਾਂ ਕਲਗੀਆਂ ਵਾਲਾ ਨਜ਼ਰੀ ਆਇਆ। ਸਾਹਮਣੇ ਕਲਗੀਆਂ ਵਾਲਾ ਖਲੋਤਾ ਹੋਇਆ ਸੀ, ਇੱਕ ਤਲਵਾਰ ਨਾਲ ਦੁਸ਼ਮਣ ਨੂੰ ਖਤਮ ਕੀਤਾ, ਉਹਦੇ ਪਤੀ ਨੂੰ ਪ੍ਰਾਣ ਦਿੱਤੇ। ਸ਼ੰਕਾ ਨਹੀਂ ਕਰਨਾ ਕਿਉਂਕਿ ਸਤਿਗੁਰ ਮੇਰਾ ਮਾਰ ਜੀਵਾਲੇ ਪ੍ਰਭ ਭਾਵੈ ਬਿਨ ਸਾਸ ਤੇ ਰਾਖੇ। ਇੰਨਾ ਯਕੀਨ ਜਿਹੜਾ ਕਲਗੀਆਂ ਵਾਲੇ ਤੇ ਸਿੱਖ ਕਰਦੇ ਸਨ। ਕਾਬਲ ਕੰਧਾਰ ਤੋਂ ਸੰਗਤ ਚੱਲੀ, ਰਸਤੇ ਵਿੱਚ ਪਠਾਣਾ ਨੇ ਭੇਟਾਵਾਂ ਖੋਹ ਲਈਆਂ, ਰੋਂਦੇ ਕਰਲਾਉਂਦੇ ਹੋਏ ਆਨੰਦਪੁਰ ਸਾਹਿਬ ਪਹੁੰਚੇ। ਸਤਿਗੁਰੂ ਜੀ ਨੇ ਕਿਹਾ ਸਿੱਖੋ ਅੱਗੇ ਦੁਸ਼ਾਲੇ ਲੈ ਕੇ ਆਉਂਦੇ ਸੋ, ਧਨ ਦੌਲਤ ਲੈ ਕੇ ਆਉਂਦੇ ਸੋ, ਅੱਜ ਖਾਲੀ ਹੱਥ ਆ ਗਏ, ਕੀ ਕਾਰਨ ਹੈ? ਮਹਾਰਾਜ ਘਰੋਂ ਤਾਂ ਦੁਸ਼ਾਲੇ ਵੀ ਲੈ ਕੇ ਚੱਲੇ ਸੀ, ਭੇਟਾਵਾਂ ਵੀ ਲੈ ਕੇ ਚੱਲੇ ਸਾਂ, ਪਰ ਰਸਤੇ ਵਿੱਚ ਪਠਾਣਾ ਨੇ ਖੋਹ ਲਈਆਂ ਨੇ। ਸਤਿਗੁਰੂ ਜੀ ਦੇ ਕਮਾਲ ਹੋ ਗਏ, ਉਹ ਕਿੰਨੇ ਕੁ ਜਾਣੇ ਸਨ? ਕਹਿੰਦੇ ਮਹਾਰਾਜ ਥੋੜ੍ਹੇ ਜਾਣੇ ਸੀ। ਤੁਸੀਂ ਕਿਸੇ ਹੋ? ਅਸੀਂ ਮਹਾਰਾਜ 100-150 ਦੇ ਕਰੀਬ ਸਾਂ। ਕਮਾਲ ਹੋ ਗਈ, ਤੁਹਾਡੇ ਪਾਸੋਂ ਪਠਾਣ ਥੋੜ੍ਹੇ ਜਿਹੇ ਚੀਜ਼ਾਂ ਖੋਹ ਕੇ ਲੈ ਗਏ। ਭਾਵੇਂ ਸਤਿਗੁਰੂ ਜੀ ਸਾਡੀਆਂ ਭੇਟਾਵਾਂ ਦੇ ਭੁੱਖੇ ਨਹੀਂ ਹਨ, ਪਰ ਸਿੱਖ ਫਿਰ ਵੀ ਆਪਣੀ ਕਿਰਤ ਕਮਾਈ ਵਿੱਚੋਂ ਥੋੜ੍ਹੀ ਬਹੁਤ ਭੇਟਾ ਗੁਰੂ ਚਰਨਾਂ ਵਿੱਚ ਜ਼ਰੂਰ ਅਰਪਣ ਕਰਦਾ ਹੈ, ਖਾਲੀ ਹੱਥ ਨਹੀਂ ਆਉਂਦਾ। ਅੱਛਾ, ਸਤਿਗੁਰੂ ਜੀ ਕਹਿਣਗੇ ਤੁਹਾਡੇ ਪਾਸ ਸ਼ਸਤਰ ਨਹੀਂ ਆਉਣੇ, ਲੋਹੇ ਦੇ ਧਾਰ ਨਹੀਂ ਤੁਸੀਂ ਨਹੀਂ ਆਉਣੇ, ਤੁਹਾਡੇ ਪਾਸ ਕਿਰਪਾਨ ਨਹੀਂ ਆਉਣੀ, ਤੁਹਾਡੇ ਪਾਸ ਢਾਲਾਂ ਨਹੀਂ ਆਉਣੀਆਂ, ਤੁਹਾਡੇ ਪਾਸ ਨਿੱਜੇ ਬਰਸ਼ੇ ਨਹੀਂ ਆਉਣੇ। ਨਹੀਂ ਮਹਾਰਾਜ ਨੇ, ਕਹਿੰਦਾ ਅੱਜ ਤੋਂ ਬਾਅਦ ਤੁਹਾਨੂੰ ਹੁਕਮਨਾਮਾ ਜੇ ਕਾਬਲ ਦੀ ਸੰਗਤ ਦੇ ਨਾਮ 'ਤੇ ਸਤਿਗੁਰਾਂ ਹੁਕਮਨਾਮਾ ਲਿਖਿਆ। ਕਹਿਣਗੇ ਅੱਜ ਤੋਂ ਬਾਅਦ ਤੁਸੀਂ ਸਾਡੇ ਪਾਸ ਆਉਣਾ ਹੈ, ਸ਼ਸਤਰ ਬਸਤਰ ਪਹਿਨ ਕੇ ਆਉਣਾ ਹੈ, ਕੇਸਾਂ ਦੇ ਧਾਰ ਨਹੀਂ ਬਣਨਾ ਹੈ, ਲੋਹੇ ਦੇ ਧਾਰ ਨਹੀਂ ਬਣਨਾ ਹੈ। ਅਤੇ ਕਵੀ ਸੰਤੋਖ ਸਿੰਘ ਜੀ ਨੇ ਉਹ ਹੁਕਮਨਾਮੇ ਨੂੰ ਜੋ ਕਲਮਬੱਧ ਕੀਤਾ ਉਹ ਇਸ ਤਰ੍ਹਾਂ ਹੈ, ਕਹਿੰਦਾ ਅੱਜ ਤੋਂ ਬਾਅਦ ਜਦੋਂ ਆਵੋਗੇ ਨਾ, ਬੜੇ ਪਿਆਰੇ ਬਚਨ ਆਉਂਦੇ ਨੇ, ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਧਾਰੈ ਤਿੰਨ ਬਿਗਰੇ ਕਾਜ, ਜਾਂ ਤੇ ਸਰਬ ਖਾਲਸਾ ਸੁਣੀਏ, ਅਯੁੱਧ ਧਰ ਬੈ ਉੱਤਮ ਗੁਣੀਏ, ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਓ, ਕਮਰ ਕਸਾ ਕਰਦੇ ਹੋ ਦਿਖਲਾਈ, ਹਮਰੀ ਖੁਸ਼ੀ ਹੋਏ ਅਧਕਾਈ। ਜਦੋਂ ਆਉਣਾ ਨਾ, ਉਸ ਤੋਂ ਬਾਅਦ ਸ਼ਸਤਰਨ ਦਾ ਅਧੀਨ ਰਾਜ ਹੋਵੇਗਾ, ਜਿਹੜਾ ਨਹੀਂ ਧਾਰਨ ਕਰੇਗਾ ਉਹਦੇ ਕਾਜ ਵਿਗੜ ਜਾਂਦੇ, ਜਾਂ ਤੇ ਸਰਬ ਖਾਲਸਾ ਸੁਣੀਏ, ਸਾਰਾ ਖਾਲਸਾ ਸੁਣ ਲਓ, ਸ਼ਸਤਰ ਬਸਤਰ ਧਾਰਨ ਕਰਕੇ ਆਉਣਾ ਹੈ, ਚੜ੍ਹਦੀ ਕਲਾ ਵਿੱਚ ਆਉਣਾ ਹੈ, ਕਮਰ ਕੱਸਾ ਕਰਦੇ ਹੋ ਦਿਖਲਾਈ, ਹਮਰੀ ਖੁਸ਼ੀ ਹੋਏ ਦਿਖਾਈ, ਕਮਰ ਕੱਸਾ ਕਰਕੇ ਚੜ੍ਹਦੀ ਕਲਾ ਵਿੱਚ ਆਉਣਾ ਹੈ। ਇੱਕ ਲਫ਼ਜ਼ ਹੁੰਦਾ ਗਰੀਬ ਨਿਵਾਜ, ਗਰੀਬ ਨਿਵਾਜ ਦਾ ਮਤਲਬ ਇਹ ਨਹੀਂ ਹੁੰਦਾ ਬਈ ਅਸੀਂ ਫਟੇ ਪੁਰਾਣੇ ਬਸਤਰ ਪਹਿਨ ਕੇ, ਮੇਲੇ ਕੁਚਾਲੇ ਬਸਤਰ ਪਹਿਨ ਕੇ, ਦਸਤਾਰ ਧੋਤੀ ਨਾ ਹੋਵੇ ਅਤੇ ਬਹਿ ਕੇ ਆ ਕੇ ਬਹਿ ਗਏ ਜੀ ਅਸੀਂ ਤਾਂ ਗਰੀਬ ਹਾਂ ਅਤੇ ਸਤਿਗੁਰ ਗਰੀਬਾਂ ਨੂੰ ਨਿਵਾਜਣ ਵਾਲਾ ਹੈ, ਇਹ ਹੋ ਗਿਆ ਨਾ। ਫਿਰ ਅਮੀਰ ਵਿਚਾਰੇ ਕਿੱਥੇ ਜਾਣਗੇ, ਤਾਂ ਮਾਰੇ ਗਏ ਨਾ, ਕਿਉਂ ਸਤਿਗੁਰ ਹੈ ਹੀ ਗਰੀਬ ਨਿਵਾਜ, ਉਹ ਤਾਂ ਗਰੀਬਾਂ ਨੂੰ ਨਿਵਾਜਦਾ, ਅਮੀਰਾਂ ਨੂੰ ਤਾਂ ਮਾਰ ਦੇਵੇਗਾ, ਐਸਾ ਨਹੀਂ ਹੈ। ਇੱਥੇ ਇਹ ਅਰਥ ਬਣਦੇ ਵੀ ਅਸੀਂ ਸਾਫ਼ ਸੁਥਰੇ ਬਸਤਰ ਪਾ ਕੇ, ਸ਼ਸਤਰ ਬਸਤਰ ਪਹਿਨ ਕੇ ਚੜ੍ਹਦੀ ਕਲਾ ਵਿੱਚ ਆਉਣਾ ਹੈ ਅਤੇ ਮਨ ਦੀ ਗਰੀਬੀ ਲੈ ਕੇ ਆਉਣਾ, ਮਨ ਵਿੱਚ ਨਿਮਰਤਾ ਅਤੇ ਗਰੀਬੀ ਭਾਵ ਨੀਵੇਂ ਹੋ ਕੇ ਆਉਣਾ। ਜਿਹੜਾ ਨੀਵੇਂ ਹੋ ਕੇ ਆਵੇਗਾ ਨਾ, ਉਹਨੂੰ ਸਤਿਗੁਰੂ ਜੀ ਵੀ ਬਖਸ਼ਿਸ਼ਾਂ ਦੇ ਨਾਲ ਝੋੜੀਆਂ ਭਰ ਦੇਣਗੇ। ਜਿਹੜਾ ਉੱਚਾ ਹੋ ਕੇ ਆਵੇਗਾ ਉਹਨੂੰ ਮੂੰਹ ਦੀ ਖਾਣੀ ਪਵੇਗੀ, ਜਿਹੜਾ ਨੀਵਾਂ ਹੋ ਕੇ ਆਵੇਗਾ ਸਤਿਗੁਰੂ ਜੀ ਦਰ 'ਤੇ ਉਸਨੂੰ ਮਾਣ ਮਿਲਦਾ। ਸਤਿਗੁਰੂ ਜੀ ਨੇ ਕਿਹਾ ਵੀ ਦੋਹੇ ਦੀ ਧਾਰਨੀ ਬਣ ਜਾਣਾ ਹੈ, ਚੜ੍ਹਦੀ ਕਲਾ ਵਿੱਚ ਆਉਣਾ ਹੈ। ਜਦੋਂ ਚੜ੍ਹਦੀ ਕਲਾ ਵਿੱਚ ਜੀਵਨ ਹੋ ਜਾਵੇਗਾ ਤਾਂ ਸਮਝ ਲਓ ਕਿ ਅਸੀਂ ਇੱਕ ਕਦਮ ਅਨੰਦਪੁਰ ਵੱਲ ਨੂੰ ਹੋਰ ਆ ਗਏ ਹਾਂ, ਇੱਕ ਕਦਮ ਹੋਰ ਅੰਦਰੋਂ ਕਿਲ੍ਹੇ ਫਤਿਹ ਕਰ ਲਏ, ਲੋਹਗੜ੍ਹ ਦਾ ਕਿਲ੍ਹਾ ਵੀ ਫਤਿਹ ਕਰ ਲਿਆ, ਜਿੱਥੇ ਲੋਹੇ ਦੇ ਧਾਰਨੀ ਬਣ ਗਏ। ਅੱਗੇ ਫਿਰ ਕੀ ਆ ਜਾਂਦਾ, ਕੇਸਗੜ੍ਹ ਦਾ ਕਿਲ੍ਹਾ।
ਇਹ ਕਿਲ੍ਹਾ ਟੱਪਣਾ ਬੜਾ ਮੁਸ਼ਕਲ ਹੈ, ਮੈਨੂੰ ਮਾਫ਼ੀ ਦੇ ਦੇਣਾ, ਇਹ ਕਿਲ੍ਹਾ ਬੜਾ ਭਿਅੰਕਰ ਹੈ, ਇਹ ਇਲਾਕਾ ਰਿਸ਼ੀਕੇਸ਼ ਦਾ ਇਲਾਕਾ, ਮੈਂ ਕਿਸੇ ਦੀ ਤੋਹੀਨ ਨਹੀਂ ਕਰ ਰਿਹਾ, ਮਾਫ਼ੀ ਮੰਗਦਾ। ਰਿਸ਼ੀਕੇਸ਼ ਦੇ ਇਲਾਕੇ ਵਿੱਚ ਰਿਸ਼ੀ ਨੇ ਕੇਸ ਵਧਾਏ ਹੋਏ ਸੀ, ਇੱਕ ਰਿਸ਼ੀ ਸੀ, ਉਹਦਾ ਨਾਂ ਸੀ ਰਿਸ਼ੀ ਕਹਿੰਦੇ ਸਨ ਉਹਨੂੰ, ਔਰ ਉਸਨੇ ਕੇਸ ਵੱਡੇ ਵੱਡੇ ਵਧਾਏ ਸਨ, ਅਤੇ ਉਹਦੇ ਮਰਨ ਤੋਂ ਬਾਅਦ ਇਲਾਕਾ ਬਣ ਗਿਆ ਰਿਸ਼ੀਕੇਸ਼, ਕੇਸ਼ਵ, ਭਗਵਾਨ ਕ੍ਰਿਸ਼ਨ ਦਾ ਨਾਮ ਕੇਸ਼ਵ, ਕੇਸ ਲੰਮੇ ਲੰਮੇ ਵਧਾਏ ਹੋਏ ਸਨ ਅਤੇ ਨਾਮ ਪੈ ਗਿਆ ਕੇਸ਼ਵ। ਕੇਸਾਂ ਦੀ ਮਹਾਨਤਾ ਨੂੰ ਭਾਈ ਨੰਦ ਲਾਲ ਜੀ ਗੋਇਆ ਨੇ ਲਿਖਿਆ, ਨਿਸ਼ਾਨੇ ਸਿੱਖੀ ਪੰਜ ਹਰਫ ਕਾਫ ਹਰਗਿਜ ਨਾਬਾਸ਼ਿਦ ਇਹ ਪੰਜ ਮੁਆਫ, ਫਾਰਸੀ ਦੇ ਵਿੱਚ ਕਿ ਸਿੱਖੀ ਜਿਹੜੀ ਹੈ ਉਹ ਪੰਜ ਕੱਕਿਆਂ ਦੇ ਸਿਰ 'ਤੇ ਟਿੱਕੀ ਹੈ, ਕੇਸ ਕੰਗਾ ਕੱਕਾ ਕਿਰਪਾ ਕਿਰਪਾਨ, ਇਹ ਕੇਸਾਂ ਦੀ ਮਹਾਨਤਾ ਬਹੁਤ ਜ਼ਰੂਰੀ ਹੈ। ਕੇਸ ਅਸੀਂ ਆਪ ਨਹੀਂ ਰੱਖਦੇ, ਕੇਸ ਰੱਖਣ ਵਾਲਾ ਤਾਂ ਕਲਗੀਆਂ ਵਾਲਾ ਹੈ, ਅਸੀਂ ਸੰਭਾਲਣੇ ਨੇ, ਹੋ ਸਕੇ ਤਾਂ ਜ਼ਰੂਰ ਕੇਸਾਂ ਦੇ ਧਾਰਨੀ ਬਣੋ, ਮਹਾਨਤਾ ਹੈ। ਐਗਜਾਮਪਲ ਅਸੀਂ ਕਈ ਵਾਰੀ ਦੇ ਦਿੰਦੇ ਹਾਂ ਵੀ ਜਿਹਨਾਂ ਕੇਸ ਰੱਖੇ ਨੇ ਉਹ ਤਾਂ ਝੂਠ ਬੋਲਦੇ ਨੇ, ਜਿਹਨੇ ਕੇਸ ਅੰਮ੍ਰਿਤ ਛਕਿਆ ਨੇ ਉਹ ਵੀ ਤਾਂ ਬੇਈਮਾਨੀ ਕਰਦੇ ਨੇ, ਜਿਹੜੇ ਕੇਸ ਜਿਹਨਾਂ ਰੱਖੇ ਨੇ ਉਹ ਵੀ ਹੇਰਾਫੇਰੀ ਕਰਦੇ ਨੇ, ਉਹ ਵੀ ਸਭ ਛਕਦੇ ਛਕਾਉਂਦੇ ਨੇ। ਅਸੀਂ ਕਿਸੇ ਦੇ ਔਗਣਾਂ ਵੱਲ ਨਾ ਦੇਖੀਏ, ਆਪਣੇ ਆਪ ਨੂੰ ਪਾਕ ਪਵਿੱਤਰ ਕਰ ਲਈਏ, ਜੇ ਔਗਣ ਦੇਖਦੇ ਰਹੇ ਸਾਰੀ ਜ਼ਿੰਦਗੀ ਲੰਘ ਜਾਏਗੀ। ਕਿਸੇ ਵਿੱਚ ਕਮੀਆਂ ਨਾ ਲੱਭੀਏ, ਆਪਣੇ ਵਿੱਚ ਕਮੀਆਂ ਲੱਭੀਏ, ਆਪਣੇ ਆਪ ਨੂੰ ਫਰੋਲੀਏ, ਆਪਣੇ ਆਪ ਨੂੰ ਦੇਖੀਏ, ਆਪਣੇ ਅੰਦਰ ਝਾਤ ਮਾਰੀਏ, ਬੰਦਾ ਹੋਏ ਕਿ ਬੰਦਗੀ ਨਾ ਕੀਤੀ ਤਾਂ ਬੰਦਾ ਅਖਵਾਉਣ ਦਾ ਕੀ ਫਾਇਦਾ, ਇਹ ਫਿਰ ਬੰਦਗੀ ਬੰਦੇ ਤੋਂ ਹੀ ਹੈ। ਇਹਨਾਂ ਦੇ ਧਾਰਨੀ, ਕੇਸਾਂ ਦੇ ਧਾਰਨੀ ਬਣ ਜਾਵਾਂਗੇ ਕਿ ਸਤਿਗੁਰੂ ਜੀ ਸਾਡੀ ਆਪ ਰੱਖਿਆ ਕਰਨਗੇ। ਸਤਿਗੁਰੂ ਸਾਰਿਆਂ ਦੀ ਰੱਖਿਆ ਕਰਦਾ, ਐਸੀ ਗੱਲ ਨਹੀਂ ਹੈ, ਸਤਿਗੁਰੂ ਸਭਨਾਂ ਦਾ ਭਲਾ ਮਨਾਇਆ, ਅਤੇ ਇਸਦਾ ਬੁਰਾ ਕਿਉਂ ਹੋਏ, ਕਿਸੇ ਦਾ ਬੁਰਾ ਨਹੀਂ ਸੋਚਦੇ ਸਤਿਗੁਰੂ ਜੀ, ਪਰ ਗੁਰੂ ਦਾ ਇੱਕ ਹੁਕਮ ਹੈ, ਹੁਕਮ ਨੂੰ ਮੰਨਣਾ ਵੀ ਸਿੱਖ ਦਾ ਫਰਜ਼ ਹੈ। ਜੇ ਇਹਨਾਂ ਦੇ ਅਸੀਂ ਧਾਰਨੀ ਬਣ ਗਏ ਤਾਂ ਫਿਰ ਸਮਝ ਲਓ ਕਿ ਕੇਸਗੜ੍ਹ ਦਾ ਕਿਲ੍ਹਾ ਅਸੀਂ ਫਤਿਹ ਕਰ ਲਿਆ, ਜਿੱਥੇ ਸਤਿਗੁਰੂ ਜੀ ਨੇ ਪੰਜਾਂ ਪਿਆਰਿਆਂ ਦੀ ਸਿਰਜਣਾ ਕੀਤੀ, ਜਿੱਥੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ। ਪਰ ਅੰਮ੍ਰਿਤਧਾਰੀ ਉਦੋਂ ਬਣਨਾ ਹੈ ਜਦੋਂ ਤੁਹਾਡੇ ਮਨ 'ਚੋਂ ਆਵਾਜ਼ ਆਏ, ਇਹ ਨਹੀਂ ਮੈਂ ਕਿਸੇ ਦਾ ਪੱਖ ਲੈ ਰਿਹਾ, ਅੰਮ੍ਰਿਤਧਾਰੀ ਉਦੋਂ ਬਣਨਾ ਹੈ ਜਦੋਂ ਮਨ 'ਚੋਂ ਆਵਾਜ਼ ਆਏ। ਜੇ ਬੱਧਾ ਚੱਟੀ ਪੜ ਪੈ ਜਾਣਾ ਵੀ ਛਕੋ ਜੀ ਅੰਮ੍ਰਿਤ ਛਕੋ ਜੀ, ਉਦੋਂ ਨਹੀਂ, ਉਦੋਂ ਗੱਲ ਨਹੀਂ ਜੇ ਬਣਨੀ, ਫਿਰ ਨਾ ਅੰਮ੍ਰਿਤ ਰਹਿੰਦਾ ਅਤੇ ਨਾ ਰਹਿਤ ਰਹਿੰਦੀ ਅਤੇ ਨਾ ਬੰਦਾ ਉਸ ਪਾਸੇ ਚੱਲਦਾ। ਜਦੋਂ ਤੁਹਾਡੇ ਮਨ 'ਚੋਂ ਆਵਾਜ਼ ਆਏ ਵੀ ਬਹੁਤ ਜਨਮ ਹੋ ਗਿਆ, ਬਹੁਤ ਸਮਾਂ ਹੋ ਗਿਆ, ਹੁਣ ਅਸੀਂ ਗੁਰੂ ਵਾਲੇ ਬਣ ਜਾਣਾ ਹੈ, ਜਦੋਂ ਉਦੋਂ ਕੋਈ ਜਾ ਕੇ ਬਣੇਗਾ ਨਾ, ਫਿਰ ਉਹਦੀ ਰਹਿਤ ਬਹਿਤ ਸਾਰੇ ਤੋਂ ਜ਼ਿਆਦਾ ਪੱਕੀ ਹੁੰਦੀ ਹੈ, ਫਿਰ ਸਭ ਤੋਂ ਜ਼ਿਆਦਾ ਉਹ ਦ੍ਰਿੜ ਪੱਕਾ ਰਹਿ ਜਾਂਦਾ ਹੈ। ਜੇ ਵੇਖਾ ਵੇਖੀ ਹੋ ਜਾਈਏ ਫਿਰ ਦੀ ਗੱਲ ਬਣਦੀ, ਅੰਦਰੋਂ ਆਵਾਜ਼ ਆਉਣੀ ਚਾਹੀਦੀ ਹੈ, ਗੁਰੂ ਕਾ ਪਿਆਰਾ ਸਿੱਖ ਬਣੀਏ, ਅਤੇ ਫਿਰ ਸਤਿਗੁਰੂ ਜੀ ਨੇ ਕਹਿ ਦਿੱਤਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੀ, ਮੈਨੂੰ ਸਿੱਖ ਨਹੀਂ ਜੀ ਪਿਆਰਾ ਲੱਗਦਾ, ਮੈਨੂੰ ਰਹਿਤ ਪਿਆਰੀ ਉਹਦੀ ਲੱਗਦੀ। ਜੇ ਇਸ ਤੋਂ ਅੱਗੇ ਫਿਰ ਕੀ ਹੋ ਜਾਏਗਾ, ਮੈਂ ਦੁਬਾਰਾ ਰਿਪੀਟ ਕਰ ਦੇਵਾਂ, ਸਾਡੇ ਮਨ ਦੇ ਵਿੱਚ ਜਿਹੜੇ ਕਿਲੇ ਸਨ ਉਹਨਾਂ ਨੂੰ ਫਤਿਹ ਕਰ ਲਿਆ। ਸਭ ਤੋਂ ਪਹਿਲਾਂ ਮੋਹ ਤੋਂ ਪ੍ਰੇਮ ਨੇ ਜਨਮ ਲਿਆ, ਖੌਲਗੜ੍ਹ ਤੋਂ ਪਰਮਾਤਮਾ ਦੇ ਰੰਗ ਵਿੱਚ ਰਤੇ ਗਏ, ਲੋਹੇ ਤੋਂ ਲੋਹਗੜ੍ਹ ਤੋਂ ਲੋਹੇ ਦੇ ਧਾਰਨੀ ਬਣ ਗਏ, ਅਤੇ ਫਤਿਹਗੜ੍ਹ ਤੋਂ ਅੰਦਰੋਂ ਅਸੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ 'ਤੇ ਫਤਿਹ ਪਾ ਲਈ, ਕੇਸਾਂ ਦੇ ਧਾਰਨੀ ਬਣ ਕੇ ਕੇਸਗੜ੍ਹ ਨੂੰ ਅਸੀਂ ਆਨੰਦ ਮਾਣ ਲਿਆ। ਅਤੇ ਫਿਰ ਅੱਗੇ ਕੀ ਹੈ, ਫਿਰ ਅੱਗੇ ਹੈ ਆਨੰਦ ਦਾ ਗੜ੍ਹ, ਫਿਰ ਸਾਡੀ ਜ਼ਿੰਦਗੀ ਵਿੱਚ ਆਨੰਦ ਆਵੇਗਾ, ਫਿਰ ਅਸੀਂ ਕਹਿ ਸਕਦੇ ਹਾਂ ਵੀ ਹੁਣ ਮੇਰੀ ਜ਼ਿੰਦਗੀ ਵਿੱਚ ਆਨੰਦ ਹੀ ਆਨੰਦ ਹੈ, ਆਨੰਦ ਸਾਧ ਸੰਗਤ ਵਿੱਚੋਂ ਆਣ ਕੇ ਵੀ ਪ੍ਰਾਪਤ ਹੋਣਾ ਹੈ। ਸੰਗਤ ਇੱਕ ਐਸੀ ਹੈ ਜਿੱਥੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਇਹ ਵੀ ਇੱਕ ਐਸਾ ਆਨੰਦ ਦਾ ਗੜ੍ਹ ਹੈ, ਇਹ ਵੀ ਇੱਕ ਆਨੰਦ ਦਾ ਪੁਰ ਹੈ, ਸਾਡੇ ਅੰਦਰੋਂ ਹੀ ਆਨੰਦ ਨੇ ਜਨਮ ਲੈ ਲੈਣਾ ਹੈ। ਕਿਉਂਕਿ ਮਨ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਜੇ ਹੱਲ ਹੋ ਗਿਆ ਤਾਂ ਆਨੰਦ ਬਣ ਗਿਆ, ਨਹੀਂ ਤਾਂ ਕੁਝ ਵੀ ਨਹੀਂ, ਸਾਰੀ ਜ਼ਿੰਦਗੀ ਲੰਘ ਜਾਵੇ। ਉਹ ਚਾਰ ਸਮੱਸਿਆ ਮਨ ਦੀਆਂ ਤੁਹਾਨੂੰ ਸੁਣਾ ਕੇ ਮੈਂ ਸਮਾਪਤੀ ਕਰ ਦਿੰਦਾ। ਆਨੰਦ ਤਾਂ ਆਵੇਗਾ ਜੇ ਚਾਰ ਸਮੱਸਿਆ 'ਤੇ ਵੀ ਹੱਲ ਹੋ ਜਾਵੇ। ਚਾਰ ਸਮੱਸਿਆ ਤੁਹਾਨੂੰ ਸਾਰਿਆਂ ਨੂੰ ਯਾਦ ਨੇ, ਤੁਸੀਂ ਰੋਜ਼ਾਨਾ ਪੜ੍ਹਦੇ ਵੀ ਹੋ, ਜਪਜੀ ਸਾਹਿਬ ਜੀ ਦੀ ਬਾਣ ਪੰਗਤੀਆਂ ਤੁਹਾਨੂੰ ਸੁਣਾ ਦਿੰਦਾ। ਸਭ ਤੋਂ ਵੱਡੀ ਸਮੱਸਿਆ ਹੈ ਕਿ ਮਨ ਕਦੀ ਚੁੱਪ ਨਹੀਂ ਰਹਿੰਦਾ, ਚੁੱਪ ਹੈ ਚੁੱਪ ਨਾ ਹੋਈ ਇਹ ਲਾਏ ਰਹਾਂ ਲਿਵਤਾਰ, ਮਨ ਕਦੇ ਚੁੱਪ ਰਹਿੰਦਾ,
ਬੰਦਾ ਨਾ ਵੀ ਬੋਲੇ ਤਾਂ ਵੀ ਬੋਲਦਾ ਹੁੰਦਾ, ਨਾ ਵੀ ਮਾੜਾ ਕਿਸੇ ਨੂੰ ਕਹੇ ਤਾਂ ਵੀ ਮਾੜਾ ਕਹਿ ਰਿਹਾ ਹੁੰਦਾ। ਮਨ ਦੀ ਸਮਝ ਚੁੱਪ ਨਹੀਂ, ਨਾ ਰਾਤ ਚੁੱਪ ਨਾ ਦਿਨੇ ਚੁੱਪ, ਦਿਨੇ ਵੀ ਬੋਲਦਾ ਰਾਤ ਹੀ ਬੋਲਦਾ, ਮੂੰਹ 'ਚੋਂ ਨਾ ਬੋਲੇ ਰਾਤ ਸੁਪਨੇ ਵਿੱਚ ਬੋਲਦਾ, ਗੱਲਾਂ ਕਰਦਾ, ਅੰਦਰੋਂ ਸਾਰਾ ਦਿਨ ਕਲਪਦਾ ਹੀ ਰਹਿੰਦਾ, ਕਲਪਨਾ ਨਹੀਂ ਮੁੱਕਦੀ ਬੰਦੇ ਦੀ। ਨਿਤਨੇਮ ਦਾ ਗੁਟਕਾ ਹੱਥ ਵਿੱਚ ਆਇਆ, ਅੱਗੇ ਪਿੱਛੇ ਗੱਲ ਕੋਈ ਯਾਦ ਆਵੇ ਨਾ ਆਵੇ, ਇਹ ਚਾਰ ਸ਼ਵੇਰੀ ਗੱਲਾਂ ਯਾਦ ਆ ਜਾਂਦੀਆਂ ਨੇ ਵੀ ਇੱਦਾਂ ਹੋ ਜਾਏ ਨਾ ਕਿਤੇ ਇੱਦਾਂ ਹੋ ਜਾਏ। ਨਿਤਨੇਮ ਦਾ ਪਾਠ ਕਰਨਾ ਵੀ ਜ਼ਰੂਰੀ ਹੈ। ਮੈਂ ਬਹੁਤ ਸਮੱਸਿਆ ਵਿਸਥਾਰ ਤਾਂ ਨਹੀਂ ਕਰਦਾ, ਚੁੱਪੇ ਚੁੱਪ ਨੂੰ। ਦੂਜਾ ਸੋਚਦਾ ਬਹੁਤ ਹੈ, ਸੋਚੇ ਸੋਚ ਨਾ ਹੋਵੇ, ਆਪਣੇ ਬਾਰੇ ਘੱਟ ਦੂਜੇ ਬਾਰੇ ਜ਼ਿਆਦਾ ਸੋਚਦਾ ਹੈ, ਸੋਚਾਂ ਦਾ ਕਦੀ ਅੰਤ ਨਹੀਂ ਹੁੰਦਾ। ਮੈਂ ਇਕਨੋਮਿਕਸ ਪੜ੍ਹਿਆ, ਨਾ ਬੰਦੇ ਦਾ ਲੋਭ ਦਾ ਅੰਤ, ਨਾ ਸੋਚਾਂ ਦਾ ਅੰਤ। ਤੀਸਰੀ ਸਮੱਸਿਆ ਇਹਦੀ ਇਹ ਹੈ ਕਿ ਭੁੱਖਾ ਬਹੁਤ ਹੈ, ਭੁੱਖਿਆਂ ਭੁੱਖ ਨਾ ਪੁੱਤਰੀ ਜੇ ਬੰਨਾ ਪੁਰੀਆਂ ਪਾਲ, ਸਭ ਕੁਝ ਮਿਲ ਜਾਵੇ ਤਾਂ ਵੀ ਭੁੱਖਾ ਦਾ ਭੁੱਖਾ, ਬਹੁਤ ਭੁੱਖਾ, ਇੰਨਾ ਭੁੱਖਾ ਵੀ ਸਾਰੀ ਦੁਨੀਆਂ ਦਾ ਤੁਹਾਨੂੰ ਵੀ ਮਿਲ ਜਾਵੇ ਤਾਂ ਵੀ ਭੁੱਖਾ। ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜੇ ਯੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾ ਵਿੱਚ ਜਾਣਗੇ ਨਾਲ ਚਲੇ ਸਭ ਕੋਏ, ਚੰਗਾ ਨਾਂ ਰਖਾਏ ਕੇ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਅਦ ਨਾ ਪੁੱਛੇ ਕਿ। ਨਵਾਂ ਖੰਡਾ ਦਾ ਰਾਜ ਵੀ ਮਿਲ ਜਾਵੇ, ਚਾਸ਼ਪੀਰਾ ਨਾਮ ਹੀ ਕਾਇਮ ਹੋ ਜਾਵੇ, ਦੁਨੀਆਂ ਦੇ ਲੋਕ ਇਹਨੂੰ ਫਤਿਹ ਵੀ ਬੁਲਾਉਣ, ਪਰ ਜੇ ਪਰਮਾਤਮਾ ਤੇਰੀ ਮਿਹਰ ਦੀ ਦ੍ਰਿਸ਼ਟੀ ਥੱਲੇ ਨਹੀਂ ਨਾ ਆਇਆ ਤਾਂ ਫਿਰ ਉਸਨੂੰ ਪੁੱਛਣ ਵਾਲਾ ਵੀ ਕੋਈ ਨਹੀਂ, ਅਸੀਂ ਤੁਸੀਂ ਕੀ ਵਿਚਾਰੇ ਹਾਂ। ਭੁੱਖਾ ਬਹੁਤ ਹੈ, ਕਦੀ ਮਿਲ ਰਜਦਾ ਹੀ ਨਹੀਂ ਹੈ, ਬਿਨਾਂ ਸੰਤੋਖ ਨਾ ਹੀ ਕੋ ਰਾਜੇ, ਕੋਈ ਨਹੀਂ ਰਜਦਾ। ਫਿਰ ਧਾਰਮਿਕ ਦੁਨੀਆਂ 'ਚ ਕਹਿ ਦਿੰਦੇ ਵੀ ਇਹਨਾਂ ਦਾ ਰਾਜ ਨਹੀਂ, ਸਾਰੀ ਦੁਨੀਆਂ ਦਾ ਰਾਜ ਨਹੀਂ ਹੈ, ਕਿਹਦਾ ਰਾਜ ਨਹੀਂ ਹੈ, ਕੋਈ ਰਜਿਆ ਨਹੀਂ ਅੱਜ ਤੱਕ। ਅਤੇ ਚੌਥੀ ਸਮੱਸਿਆ ਸਹਿ ਸਿਆਣਪਾਂ, ਇਹ ਸਿਆਣਪਾਂ ਅਤੇ ਚਲਾਕੀਆਂ ਬੜੀਆਂ ਮਨ ਦੇ ਵਿੱਚ, ਇਹ ਮਨ ਚੰਚਲਾ ਚਤੁਰਾਈ ਕਿਹਨੇ ਨਾ ਪਾਇਆ, ਚਲਾਕੀਆਂ ਨੇ ਕਿਸੇ ਨਹੀਂ ਪਾਇਆ। ਜੇ ਇਹਨਾਂ ਦੇ ਅਸੀਂ ਹੱਲ ਲੱਭ ਲਿਆ ਇਹਨਾਂ ਸਮੱਸਿਆਵਾਂ ਦਾ, ਇਹਨਾਂ ਕਿਰਿਆਂ ਨੂੰ ਫਤਿਹ ਕਰ ਲਿਆ, ਅਤੇ ਫਿਰ ਅੱਗੇ ਆਨੰਦ ਹੀ ਆਨੰਦ ਹੈ, ਫਿਰ ਅਸੀਂ ਪੜ੍ਹ ਸਕਦੇ ਹਾਂ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਹੁਣ ਮੇਰੇ ਜੀਵਨ ਵਿੱਚ ਆਨੰਦ ਹੀ ਆਨੰਦ ਹੈ ਕਿਉਂਕਿ ਮੈਂ ਸਤਿਗੁਰੂ ਜੀ ਨੂੰ ਪਾ ਲਿਆ ਹੈ। ਫਿਰ ਅਸੀਂ ਅੰਦਰੋਂ ਆਨੰਦਪੁਰ ਦੇ ਵਾਸੀ ਬਣ ਜਾਵਾਂਗੇ, ਸਾਡੇ ਅੰਦਰੋਂ ਹੀ ਆਨੰਦ ਦੀ ਪ੍ਰਾਪਤੀ ਹੋਵੇਗੀ, ਫਿਰ ਅੰਦਰੋਂ ਹੀ ਸੁੱਖ ਮਾਵਣਾਂਗੇ, ਦੁੱਖਾਂ ਦਾ ਨਾਸ ਹੋਵੇਗਾ। ਗੁਰਦੇਵ ਪਿਤਾ ਜੀ ਕਿਰਪਾ ਕਰਨ, ਆਪ ਸਭ ਦੇ ਹਿਰਦੇ ਵਿੱਚ ਆਨੰਦ ਦੀ ਪ੍ਰਾਪਤੀ ਹੋ ਜਾਵੇ, ਆਪ ਦਾ ਹਿਰਦਾ ਆਨੰਦ ਨਾਲ ਭਰ ਜਾਵੇ, ਇਸ ਬਾਹਰ ਵੀ ਆਨੰਦ ਹੋਵੇ ਅੰਦਰੋਂ ਵੀ ਆਨੰਦ ਦੀ ਪ੍ਰਾਪਤੀ ਹੋ ਜਾਵੇ, ਫਿਰ ਸੰਸਾਰ ਵਿੱਚ ਆਉਣਾ ਸਫਲ ਹੋਵੇਗਾ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਇੱਥੋਂ ਦੇ ਪ੍ਰਬੰਧਕ ਵੀਰਾਂ ਦਾ ਧੰਨਵਾਦ, ਗੁਰੂ ਕੀ ਸੰਗਤ ਦਾ ਧੰਨਵਾਦ, ਗੁਰੂ ਕੇ ਵਜ਼ੀਰਾਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ, ਅਦਰ ਅਤੇ ਪਿਆਰ ਸਹਿਤ।